ਸਤਿ ਸ਼੍ਰੀ ਅਕਾਲ ਨਮਸਕਾਰ ਆਦਾਬ ਦਰਸ਼ਕੋ ਮੈਂ ਤੁਹਾਡਾ ਗੁਰਲਾਲ ਪ੍ਰੋਗਰਾਮ ਓਪਨ ਪਲੇਟਫਾਰਮ ਲੈ ਕੇ ਫਿਰ ਹਾਜ਼ਰ ਦਰਸ਼ਕੋ ਪਿਛਲੇ 24 ਘੰਟਿਆਂ ਦੇ ਜਿਹੜੇ ਆਪਣੇ 24 ਘੰਟੇ ਬੀਤੇ ਹੈ ਜਿਹੜੀ ਹੋਰ ਬਹੁਤ ਗੱਲਾਂ ਹੋਈਆਂ ਨੇ ਪਰ ਜਿਹੜੀ ਮਹਾਮਾਰੀ ਨੇ ਦਰਸ਼ਕੋ ਖਾਸ ਕਰਕੇ ਸਾਡੇ ਦੇਸ਼ ਭਾਰਤ ਦੇ ਵਿੱਚ ਪੈਰ ਪਸਾਰਨੇ ਸ਼ੁਰੂ ਕੀਤੇ ਹੈ ਅੰਕੜੇ ਆ ਰਹੇ ਸੀ ਕਿ ਘਟ ਰਹੀ ਹੈ ਪਰ ਰੈਕਰਡ ਤੋੜ डैथ्स हुई 4500 तो उपर पूरे देश डैथ हो गई हैं करोना महामारी तो उस तो बाद एक जड़ी वड्डी बीमारी खास करके राजस्थान ते हरियाणा ते कुछ पार्ट चंडीगढ़ दे विच ब्लैक फंगस के नाते अपना पैर पसार रही और हुणे हुणे राजस्थान गौरमेंट ने उस ब्लैक फंगस नूं दर्शकों महामारी ऐलान दिता है इहदे विच सल्यूट करना बनता है साडे डॉक्टर्स का नर्सिस का जिन्हां ने आपदी दिन रात एक कीती हुई है कहिंदे है ना कि करते चलो भलाई बहते पानी की तरह करते चलो भलाई बहते पानी की तरह बुराई अपने आप किनारे लग जाएगी दर्शकों उन्होंने सल्यूट करना बनता है जिहड़ा कि मैं बहुत सारे डॉक्टर नर्सिस ना मेरी गल हुई है जिहड़े कि 16-16 घंटा काम करके भी आपदे घर नहीं जा सकते क्योंकि वह महामारी तो डरते आपदे बच्चों को नहीं जाते कि होर आराम करते हैं तो उहदे विच ही अपने को बहुत सारिया गल्लां ने कि ऑक्सीजन कॉन्सनट्रेटर जिहड़ी आ एक प्रोडक्शन शुरू हो चुकी है इंडिया दे विच उस तो बाद ऑक्सीजन की कमी की जी हले भी गल की जा रही है और उस तो बाद जी ब्लैक फंगस की बीमारी जी आप लैके बैठी हुई है ये थोड़ी राजनीति की गल भी करा इन सारिया गलों अपने कलैरीफिके कलैरीफाई करने अपने नाल जुड़ गए हैं साडे मुअज़्ज़ज़ मेहमान इंडिया तो पटियाला तो मेरे कहण तो भाव यह किसी तारुफ के मुहताज नहीं है पर फिर भी दस दिना कि मैंबर पार्लिया फॉरमर मैंबर पार्लियामेंट पटियाला नया पंजाब पार्टी के अहलकार डॉक्टर धर्मवीर गांधी साढ़े नाल जुड़ गए ने पटियाले तो उन्होंने पहला स्वागत करांगे तो उस तो बाद उन्होंने तो सारे क्वेश्चनों के आंसर लाओगे बहुत बहुत स्वागत जी डॉक्टर साहब तुहाडा बहुत धन्यवाद जी गुरलाल जी बहुत थोड़ा शुक्रिया तुसीं मैनूं अपने पाठ अपने श्रोतियां दे अपने दर्शकों के रूबरू कराया है और मैं जिन्ना मेरे को इस मामले मेरे को वाकफियत हैगी है मैं तुहाडे दर्शकों नाल सांझी करना जरूर चाहांगा जी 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 डॉक्टर साहब अगेन सर तो पहला तो सर तुहानू सारयां नू सल्यूट है जी डॉक्टर नर्सिस और जिन्ना भी मैडिकल स्टाफ है जिन्ना तुसीं वाह ला रहे हो थ्रू आउट इंडिया परमात्मा तुहानू चढ़दी कला च रखे जी ते बहुत बहुत अफसोस डॉक्टर साहब तुहाडे पटियाले दा ही साडा जानकार मुंडा सी राजन जिहड़ा कल परसों 37 साल दी उम्र विच विछोड़ा दे गया उस तो बाद डॉक्टर के अग्रवाल सो ये दो बंदे जानदा बहुत बहुत अफसोस असीं अरदास करते हैं वाहिगुरु मरे उन्होंने आपकी आत्मा उन्होंने आत्मा नूं शांति बख्शे तो आप दे चरणा च वासा देवे जी डॉक्टर साहब आप शुरू करते हैं अज का लेटेस्ट बयान है अपने माणयोग हैल्थ मिनिस्टर का डॉक्टर हर्षवर्धन जी का जेडे यूनियन हैल्थ मिनिस्टर ने उन्होंने अज लेटेस्ट बयान यह है कि असी इस साल के एंड तक या मोस्ट प्रोबेबली नवंबर तक 267 करोड़ डोजेस जड़ियाँ लगा देवे जिदा के हालात बन रहे डॉक्टर साहब प्रैक्टिकल धरातल की सच्चाई जी है डॉक्टर साहब वह मैं जानना चाहना कि वाकई ये पॉसिबल हो सकेगा देखो जड़ियाँ जे तक कोविड इंजैक्शन का वैक्सीनेशन का तलक हैगा है सरकार ने इस मामले में अपनी जिम्मेवारी नहीं निभाई हैगी हालांकि इंडिया जो सीरम इंस्टीट्यूट ऑफ इंडिया है और इंडिया जो है ये ड्रग्स का बल्क मैनुफैक्चरर सब तो बड़ा दुनिया का मैनुफैक्चरर है इसके बावजूद भारत की सरकार ने चाहे रेमडेसिविर का सवाल हो चाहे ऑक्सीजन कॉन्सनट्रेटर बनाने का सवाल हो चाहे वह मतलब ऑक्सीजन प्लांट लाने का सवाल हो चाहे वह वेंटीलेटर बनाने का सवाल हो चाहे वह मतलब बैड प्रधान आईसीयू के आईसीयू के उन्होंने मामले एक साल इन्होंने बड़ा कीम पेश कीमती साल मिले उस साल दौरान इन्होंने बिल्कुल गैर विज्ञानिक नजरिया अपनाई रखा हैगा है कभी कहेंदे है कि तुम टल खड़काओ थालियां खड़काओ कभी कहते बत्तियां जगाओ बत्तियां बजाओ मोमबत्तियां बालो हैगा कदे कहते गायत्री मंत्र का ट्रायल चल रही है साइंसी मिनिस्ट्री वालों के गायत्री मंत्र किवें करोना ठीक हो सकता कभी कहते गोहे ना करोना किवें ठीक हो सकता कभी कहते गोमूत्र ना करोना किवें ठीक सकता इतों तक कि एक जे पूर्व मुख्यमंत्री है उत्तराखंड के उन्होंने कहा कि करोना भी एक प्राणी है इनू भी जीण का हक है यह जे जे माहौल में यह जे गैर विज्ञानक जो माइंडसैट है
जो मनोबिरती हैगी है उहदे विच उहदा ही नतीजा हैगा कि इन्हां ने बड़ा कीमती एक साल गवाया हैगा जो बाकी दुनिया के मुल्कां ने अपने दो लोगों के वास्ते इंफ्रास्ट्रक्चर तैयार किया। सब नूं पता सी कि दूजी वेव आउंदी है क्योंकि स्पैनिश फ्लू में जिहड़ा 1918 च आया सीगा उहदी पहली वेव दौरान बंदे घट मरे सीगे, दूजी वेव दौरान उस वेले दुनिया की आबादी 150 करोड़ सीगी, उस विचों 50 करोड़ लोगों ने उन्होंने जिहड़ा सीगा स्पैनिश फ्लू ने इनफैक्ट किया उन्हें संक्रमित किया हैगा, ते उहदे चों 5 करोड़ बंदे यानी कि 50 मिलियन लोग कुछ मरे सीगे, दूजी वेव बहुते बंदे मरे सीगे। तो ये सब नूं पता सी, दुनिया नूं पता सीगा, इटली जा चुकी सी, फ्रांस जा चुकी सी, रूस जा चुकी सी, इंग्लैंड जा चुकी सी, नवें स्ट्रेन पैदा हो चुके सीगे। वो सारा समा इन्हां ने ज्यादा चुनाव लड़िया है, उधर जोर लाया है, ज्यादा मतलब सियासी जी है, सियासी की बयानबाजी है, यह दो ही की है कि उन्होंने असरदार ढंग नाल लड़न वास्ते जो भी अवेलेबल टूल सके, चाहे वह वैक्सीन का टूल सेगा, वह भी बढ़ने बावजूद सारे मुल्कों को भेजे ने अपने कंपनी ने मदद नहीं की, ना पौरा पैसा जमा कराया खरीदने वास्ते, हालांकि एडा बड़ा मुल्क है, पता नहीं कितनी कितनी वैक्सीन की लड़ हैगी है, उसके बावजूद जी वैक्सीन डिप्लोमेसी हैगी है उसे तो यकीन किया जा रहे अपने जो सके वैक्सीन सुधारने की कोशिश की हैगी, जो वैक्सीन टैक डिप्लोमेसी कही हैगी है, तो अपने मुल्क के लोगों वास्ते ये जो केंद्र सरकार है तो कुछ खास तौर पर कुछ राज सरकार ने भी अपना रोल जो बनता रोल से लोगों की सेहत बारे लोगों की जिंदगी बारे वो एक अदा नहीं किया, एक मुजरमाना पहुंच रखी हैगी है जिसका जो खिनाजा है सारे मुल्क को भुगतना पै रहा है, हर हाहाकार है, लोग ऑक्सीजन तो मरते पे, लोग बैड तो मरते पे, लोग वेंटिलेटर तो मरते पे, लोग और जी जिन्नी रेमडेसिविर को मरते पे, और जिन्हें दवा जो दवाइया असरदार हो सकती हैं, हालांकि 100% कुछ भी असरदार है नहीं है, तो मुकम्मल भंबड़ भूसा है ना सिर्फ हिंदुस्तान च बल्कि दुनिया भर के विज्ञानियों च, क्योंकि नोवल करोना वायरस है, नवा करोना वायरस है, इस तो पहला जो आए ने वो मतलब SARS-2 आया है, SARS-1 आया है, या अर्थ आया MER ईस्ट एस्पेट सिंड्रोम आया जरा मध्य पूर्व के मुल्क फैलिया, ऊंटा फ्लू आया है, तो पहला हम इस बारे कहते फ्लू आया है, जी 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 नवा वायरस है, यदा एग्जैक्ट वायरोलॉजिकल बिहेवियर की होगा, एपीडेमियोलॉजिकल बिहेवियर किमें फैलूगा किमें, वो बारे काफ़ी कुछ तो पता करने की कोशिश की है, पर अजे 1.5 साल तो बाद भी अजे मुकम्मल भंबड़ भूसा है, सारे विज्ञानी सारिया सरकार नेरे तीर मार दी पजे जो टिकाणा है, टिकाने के जो तीर है वो नहीं लग रहा है, इस करके वायरस किन्ना चिर रहूगा, की कुछ करूगा, किन्नी तबाही करूगा, इस बारे बहुत अनिश्चितता बनी हुई है ना सिर्फ हिंदुस्तान बल्कि दुनिया भर में भी। जी डॉक्टर साहब मेरे को ना जिदा क्वेश्चन हैगे हैं जिहड़े इस तो बाद मैं पूछूंगा अगले सैगमेंट च तुहानू, मैं तुहाडा अग्री करदा हां, वो उत्तराखंड के जिहड़े पूर्व मुख्यमंत्री सी त्रिविंदर सिंह रावत उन्होंने बयान सीगा जी, वो कि उन्हूं चलो आपां उधर नहीं जांदे गे, दूसरा आपां क्वेश्चन मेरा यह है कि जिहड़ा काउ डंग आ या जिदा गौमूत्र आ ਆਪਾਂ ਉੱਤੇ ਵੀ ਆਵਾਂਗੇ, ਕਿਸੇ ਕਮਿਊਨਿਟੀ ਕਿਸੇ ਧਰਮ ਦੇ ਖਿਲਾਫ ਕੁਛ ਨਹੀਂ, ਸਾਡੇ ਲਈ ਸਾਰੇ ਸਨਮਾਨਯੋਗ ਨੇ, ਪਰ ਪ੍ਰੈਕਟੀਕਲ ਧਰਾਤਲ ਦੇ ਉੱਤੇ ਜੇ ਆਪਾਂ ਧਰਾਤਲ 'ਤੇ ਬਹਿ ਕੇ ਗੱਲ ਕਰੀਏ, ਜਿਹੜੀ ਮਹਾਮਾਰੀ ਫੈਲੀ ਹੋਈ ਆ ਡਾਕਟਰ ਸਾਹਿਬ, ਉਹਨੂੰ ਟ੍ਰੀਟ ਕਰਨ ਲਈ ਆਹ ਚੀਜ਼ਾਂ ਸੈਕੰਡਰੀ ਆ, ਉਸ ਤੋਂ ਬਾਅਦ ਦੀਆਂ ਹੋ ਜਾਂਦੀਆਂ ਨੇ, ਮੇਰਾ ਕੁਐਸਚਨ ਇਹ ਹੈ ਜੀ। ਗੁਰਲਾਲ ਜੀ ਗੱਲ ਸਿਰਫ ਇੰਨੀ ਹੈਗੀ ਹੈ ਕਿ ਕੁਐਸਚਨ ਹੈਗਾ ਕਿ ਜਿਹੜਾ ਸਾਇੰਟਿਫਿਕ ਐਟੀਚਿਊਡ ਹੈਗਾ, ਜਿਹੜਾ ਵਿਗਿਆਨਕ ਨਜ਼ਰੀਆ ਹੈਗਾ, जो मॉडर्न एटीट्यूड है, जिवें लैंसेट मैगजीन जिहड़ा कि दुनिया का भरोसे सब तो भरोसेयोग मैगजीन है, एकेडेमिकली सब तो उहदी मतलब काफ़ी पुगत हैगी दुनिया के विज्ञानक डाक्टरी सर्कलों में, उन्हें अखीर च अपने एडिटोरियल के अखीर च लिखा कि इंडियन गवर्नमेंट शुड वर्क विद ट्रांसपेरेंसी एंड अकाउंटेबिलिटी विद साइंस एट हार्ट, साइंस एट हार्ट के दिल साइंस होवे, ना कि दिल में जो पुरातन पंथी जी सोच हैगी है, जो मतलब एक गैर विज्ञानक सोच है वो होवे, साइंस एट हार्ट का मतलब है कि भारतीय सरकार ने साइंस एट हार्ट रख के कुछ नहीं किया, बल्कि दूजे जो जुमले हैगे है, जो दूजे जो गैर विज्ञानक जो नजरिया हैगा उहदे राही ही इहनूं निपटण की कोशिश की है, इस तक कहता कि अच्छा खत्म करने वाल वध रहे हैं, मार्च की गल हैगी है कि अप्रैल सारा धमाका पै गया जी। जी जी डॉक्टर साहब वो तुहाडा मैं पूरी तरह अग्री करदा, अगला मेरा क्वेश्चन है कि बहुत ज़्यादा रौला पिया होया कि कोई सिंगापुर तो नवा वायरस आ रहा है जी, कोई म्यूटेंट आ रहा दैट कैन हिट द बेबीज, कि बच्चों के उत्ते भी उहदा बहुत प्रभाव पऊगा, कि तुसीं हुण इंडिया दे विच रोज़ ट्रीट करदे हो, कि वाकई चीज़ देखण नूं मिल रही है? नहीं अजे पंजाब तो वैसे ही मुकाबलतन बाकी जिवें दिल्ली है, जां पहला मेट्रोपोलिस शहर सीगे बॉम्बे है, दिल्ली है, जां चेन्नई है, जां
ਹੋਰ ਵੱਡੇ ਸ਼ਹਿਰ ਹੈਗੇ, ਮੀਡੀਅਮ ਸਾਈਜ਼ ਸ਼ਹਿਰ ਹੈ, ਉਹਨਾਂ ਦਾ ਇਹ ਜ਼ਿਆਦਾ ਫੈਲਿਆ ਸੀਗਾ, ਜਿੱਥੇ ਸੰਘਣੀਆਂ ਆਬਾਦੀਆਂ ਗੀ, ਲੋਕੀ ਘਰ ਦੇ ਨਾਲ ਘਰ ਹੈ, ਪਿੰਡਾਂ 'ਚ ਖੁੱਲ੍ਹੇ ਡੁੱਲੇ ਮਾਹੌਲ ਵਿੱਚ, ਇਹਦੇ ਪੰਜਾਬ ਵਰਗੇ ਪਿੰਡਾਂ 'ਚ ਖਾਸ ਤੌਰ 'ਤੇ ਸੰਕਰਮਣ ਘੱਟ ਸੀਗਾ, ਪਰ ਹੁਣ ਪਿਛਲੇ 15 ਦਿਨ ਤੋਂ 20 ਦਿਨ ਤੋਂ ਪੰਜਾਬ ਦੇ ਪਿੰਡ ਵੀ ਇਸਦੀ ਚਪੇਟ ਵਿੱਚ ਆ ਰਹੇ, ਇੱਕ ਤੋਂ ਬਾਅਦ ਦੂਜਾ ਪਿੰਡ ਆ ਰਿਹਾ, ਯੂਪੀ ਆ ਰਿਹਾ ਹੈਗਾ ਆ, ਮੱਧ ਪ੍ਰਦੇਸ਼ ਆ ਰਿਹਾ ਹੈਗਾ, ਆਂਧਰਾ ਆ ਰਿਹਾ ਹੈਗਾ, ਅਤੇ ਹੁਣ ਪਿੰਡਾਂ 'ਚ ਵੀ ਜਿਹੜੀ ਲਹਿਰ ਹੈਗੀ ਹੈ, ਜਿਹੜੀ ਸੰਕਰਮਣ ਹੈਗਾ ਉਹ ਦਿਨ ਪਰ ਦਿਨ ਵੱਧਦਾ ਪਿਆ ਹੈਗਾ, ਔਰ ਖਾਸ ਤੌਰ 'ਤੇ ਕੁੰਭ ਤੋਂ ਬਾਅਦ ਔਰ ਬੰਗਾਲ ਇਲੈਕਸ਼ਨਾਂ ਤੋਂ ਬਾਅਦ ਇਸਨੇ ਜਿਹੜੀਆਂ ਹੋਰ ਜੜ੍ਹਾਂ ਪਸਾਰੀਆਂ ਹੈ, ਜੜ੍ਹਾਂ ਫੈਲਾਈਆਂ ਹੈਗੀਆਂ, ਪਰ ਅਜੇ ਤੱਕ ਪੰਜਾਬ ਵਿੱਚ ਮੈਂ ਕਹਿ ਸਕਦਾ, ਹਿੰਦੁਸਤਾਨ 'ਚ ਕਹਿ ਸਕਦਾ, ਸਿਵਾਏ ਬੰਬੇ ਤੋਂ ਜਿੱਥੇ ਕੁਛ ਹਜ਼ਾਰ ਕੇਸ ਛਾਤੀ ਦੀ ਇਨਫੈਕਸ਼ਨ ਨਾਲ ਆਏ ਹੈਗੇ ਆ, ਉਹਨਾਂ 'ਤੇ ਪੂਰੀ ਤਰ੍ਹਾਂ ਸਥਾਪਿਤ ਨਹੀਂ ਹੋ ਸਕਿਆ ਕਿ ਇੱਕ ਕੋਵਿਡ 2 ਹੈਗਾ, ਉਹਨਾਂ ਦਾ ਇਨਫੈਕਸ਼ਨ ਹੈਗੀ ਹੈ, ਪਰ ਸ਼ੰਕਾ ਜ਼ਰੂਰ ਹੈਗੀ ਹੈ ਜਿਹੜੇ ਬੱਚੇ ਅੱਜ ਕੱਲ੍ਹ ਇਨਫੈਕਟ ਹੋ ਰਹੇ ਨੇ ਜਾਂ ਛਾਤੀ ਦੇ ਰੋਗਾਂ ਨਾਲ ਆ ਰਹੇ ਨੇ, ਉਹਨਾਂ ਵਿੱਚ ਕੋਵਿਡ 2 ਦਾ ਹੀ ਪ੍ਰਕੋਪ ਹੈਗਾ ਆ, ਅਜੇ ਮਤਲਬ ਅੰਤਮ ਰੂਪ ਵਿੱਚ ਕੁਛ ਸਥਾਪਿਤ ਨਹੀਂ ਹੋ ਸਕਿਆ, ਇਹ ਵੀ ਮਤਲਬ ਅਜੇ ਕਿਆਸ ਰਾਈਆਂ ਹੀ ਹੈਗੀਆਂ ਕਿ ਜਿਹੜੀ ਦੂਜੀ ਵੇਵ, ਜਿਹੜੀ ਦੂਜੀ ਅਤੇ ਤੀਜੀ ਵੇਵ ਵੀ ਕਹਿ ਸਕਦੇ ਹਾਂ, ਇਹ ਬੱਚਿਆਂ ਨੂੰ ਸੰਕਰਮਣ ਕਰੂਗੀ, ਸੰਭਾਵਨਾ ਹੈਗੀ ਹੈ, ਕਿਸੇ ਚੀਜ਼ ਤੋਂ ਇਨਕਾਰ ਨਹੀਂ ਕੀਤਾ ਜਾ ਸਕਦਾ, ਕਿਉਂਕਿ ਇਹਦਾ ਨਵਾਂ ਜਿਹੜੀ ਸੈਕਿੰਡ ਵੇਵ ਆਈ ਹੈ, ਇਹ ਬਹੁਤ ਹੀ ਅਗਰੈਸਿਵ ਹੈਗੀ ਹੈ, ਸੰਕਰਮਣ ਦਰ ਬਹੁਤ ਜ਼ਿਆਦਾ ਹੈਗੀ ਹੈ, ਇੱਕ ਬੰਦਾ ਬਹੁਤ ਲੋਕਾਂ ਨੂੰ ਇਨਫੈਕਟ ਕਰ ਸਕਦਾ, ਜਿਹਦਾ ਪਹਿਲਾ ਜਿਹੜਾ ਮੇਨ ਇਨਫੈਕਟਿਵਿਟੀ 3.5 ਸੀਗਾ, ਇਹਦੀ ਮੇਨ ਇਨਫੈਕਟਿਵਿਟੀ 40 ਤੋਂ 50 ਹੈਗੀ ਹੈ, ਮਤਲਬ ਇੱਕ ਬੰਦਾ 50 ਬੰਦਿਆਂ ਨੂੰ ਕਰ ਸਕਦਾ ਹੈਗਾ, ਔਰ ਦੂਜਾ ਕਿ ਹਵਾ 'ਚ ਪਹਿਲਾਂ ਸੀ ਡ੍ਰੋਪਲੈਟ ਇਨਫੈਕਸ਼ਨ ਵਾਲੀ ਹੁੰਦਾ, ਮਾਈਕਰੋਨ ਤੱਕ ਜਿਹੜੇ ਮੋਲੀਕੁਲਸ ਹੈਗੇ ਆ, ਉਹ ਤਾਂ ਉਹ ਤੋਂ ਜੇ ਥੱਲੇ ਮਾਈਕਰੋਨ ਹੈ ਉਹ ਹਵਾ ਜੁੜ ਜਾਂਦੇ ਆ, 5 ਵਾਲੇ 5 ਤੋਂ 10 ਮੀਟਰ ਦੇ ਘੇਰੇ ਗਿਰ ਜਾਂਦੇ ਹੈਗੇ ਆ, ਹਵਾ ਸੰਕਰਮ ਹੈਗਾ ਆ, ਤਾਂ ਬਹੁਤ ਖਤਰਨਾਕ ਗੱਲ ਹੈਗੀ ਹੈ, ਉਸ ਤੋਂ ਮੇਰਾ ਨਹੀਂ ਖਿਆਲ, ਕਿਉਂਕਿ ਕੋਈ ਵੀ ਉਮਰ ਦੀ ਜਿਹੜੀ ਸੀਮਾ ਹੈਗੀ ਹੈ ਉਹ ਰਹੂਗੀ, ਹਰ ਕੋਈ ਇਨਫੈਕਟ ਹੋ ਸਕਦਾ ਹੈਗਾ, ਕੋਈ ਅਜੇ ਬਹੁਤ ਅਨਿਸ਼ਚਿਤਤਾ ਅਨਸਰਟਨਟੀ ਬਣੀ ਹੋਈ ਹੈਗੀ ਹੈ, ਦੁਨੀਆ ਸਾਰੀ ਇੱਕ ਮਤਲਬ ਵਿਦ ਕਹਿੰਦੇ ਨਾ ਮਜ਼ਦਾਰ ਦੇ ਵਿੱਚ ਹੈ ਜੀ ਹਾਲੇ ਕਸ਼ਤੀ। ਅਤੇ ਡਾਕਟਰ ਸਾਹਿਬ ਆਪਾਂ ਨੂੰ ਨਾ ਰੁਕਣਾ ਪੈ ਰਿਹਾ ਸਿਰਫ ਇੱਕ 2 ਮਿੰਟਾਂ ਦੀ ਬ੍ਰੇਕ ਦੇ ਲਈ, ਅਤੇ ਉਸ ਤੋਂ ਬਾਅਦ ਆਪਾਂ ਅਗਲੇ ICMR 'ਤੇ ਆਉਂਦੇ ਹਾਂ ਜੀ। ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਤੋਂ, ਇਹਨਾਂ ਦਾ ਬਹੁਤ ਬਹੁਤ ਧੰਨਵਾਦ। ਹਾਲੇ ਆਪਣੇ ਕੋਲ ਬਹੁਤ ਕੁਐਸਚਨ ਇਹਨਾਂ ਲਈ, ਆਪਾਂ ਨੂੰ ਰੁਕਣਾ ਪੈ ਰਿਹਾ ਇੱਕ ਛੋਟੀ ਜਿਹੀ ਬ੍ਰੇਕ ਲਈ, ਇੱਦਾਂ ਹੀ ਬਣੇ ਰਹੋ ਜਸ ਪੰਜਾਬੀ 'ਤੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ ਫੇਰ ਪ੍ਰੋਗਰਾਮ ਓਪਨ ਪਲੇਟਫਾਰਮ, ਮੈਂ ਤੁਹਾਡਾ ਗੁਰਲਾਲ ਹਾਜ਼ਰ, ਸਾਡੇ ਨਾਲ ਜੁੜੇ ਹੋਏ ਨੇ ਮਾਣਯੋਗ ਧਰਮਵੀਰ ਗਾਂਧੀ ਜੀ। ਡਾਕਟਰ ਸਾਹਿਬ ਮੈਨੂੰ ਇੱਕ ਗੱਲ ਦੱਸੋ ਕਿ ਅੱਜ ਹੀ ICMR ਜਿਹੜੀ ਇੰਡੀਅਨ ਕਾਉਂਸਲ ਆਫ ਮੈਡੀਕਲ ਰਿਸਰਚ ਹੈਗੀ ਹੈ, ਉਹਨਾਂ ਨੇ ਇੱਕ ਕਿਹਾ ਹੈ ਕਿ ਰੈਪਿਡ ਐਂਟੀਜਨ ਟੈਸਟ ਵਾਸਤੇ ਅਸੀਂ ਇੱਕ ਕਿੱਟ ਅਪਰੂਵ ਕਰ ਰਹੇ ਹਾਂ, ਉਹ ਕਿੱਟ ਕਿੰਨੀ ਕੁ ਯੂਜ਼ਫੁੱਲ ਹੋਊਗੀ ਘਰਾਂ ਦੇ ਵਿੱਚ, ਅਤੇ ਉਹ ਕਿੰਨਾ ਕੁ ਪ੍ਰਾਈਸ ਕਿੰਨੀ ਕੁ ਹੋਊਗੀ ਕਿ ਆਮ ਬੰਦਾ ਅਫੋਰਡ ਕਰ ਸਕੂਗਾ ਉਹ? ਦੇਖੋ ਅਜੇ ਤਾਂ ਅਜੇ ਇੰਟਰੋਡਿਊਸ ਕੀਤੀ ਹੈ, ਉਹਦੀ ਐਗਜੈਕਟ ਡਿਟੇਲਸ ਆਉਣੀਆਂ ਹੈਗੀਆਂ, ਪਰ ਇੱਕ ਗੱਲ ਪੱਕੀ ਹੈ ਕਿ ਜਿਹੜਾ ਗੋਲਡ ਸਟੈਂਡਰਡ ਟੈਸਟ ਹੈਗਾ ਹੈ ਕਰੋਨਾ ਦਾ ਵੀ ਜਾਂ ਕਿਸੇ ਹੋਰ ਇਨਫੈਕਸ਼ਨ ਦਾ, ਉਹ ਜਿਹੜਾ RT-PCR ਹੈ ਉਹੀ ਰਹੂਗਾ, ਕਿਉਂਕਿ ਉਹਨੂੰ ਦੇਰ ਜ਼ਰੂਰ ਲੱਗ ਸਕਦੀ ਹੈ, ਪਰ ਜੇ ਰੈਪਿਡ ਐਂਟੀਜਨ ਟੈਸਟ ਹੈ ਜਾਂ ਇਹਦੀ ਇਸ ਤਰ੍ਹਾਂ ਦੀ ਹੋਰ ਕੋਈ ਕਿੱਟ ਆਦਿ ਹੈਗੀ ਹੈ, ਤਾਂ ਇਹਦੀ ਸੈਂਸਿਟਿਵਿਟੀ ਅਤੇ ਸਪੈਸੀਫਿਸਿਟੀ ਦੋਨੋਂ ਘੱਟ ਹੋਣਗੀਆਂ RT-PCR। ਜੀ ਜੀ ਡਾਕਟਰ ਸਾਹਿਬ, ਉਹ ਸਿੱਧਾ ਜੀ ਜੀ ਹਾਂਜੀ, ਜਿਹੜਾ ਅਗਲਾ ਕੁਐਸਚਨ ਮੇਰਾ ਹੋਇਆ ਜੀ, ਜਿਹੜਾ ਰਾਜਸਥਾਨ 'ਚ ਜਾਂ ਹਰਿਆਣੇ ਦੇ ਵਿੱਚ ਜਾਂ ਖਾਸ ਕਰਕੇ ਚੰਡੀਗੜ੍ਹ, ਤੁਸੀਂ ਸੁਣਿਆ ਨਾ ਬਲੈਕ ਫੰਗਸ, ਇਹ ਕੋਈ ਇਹ ਤੇ ਕਰੋਨਾ ਵਾਇਰਸ ਕਨੈਕਟਡ ਨੇ ਇਹ, ਜਾਂ ਇਹ ਕੋਈ ਅੱਡ ਚੀਜ਼ ਨਵੀਂ ਉੱਭਰ ਕੇ ਆ ਰਹੀ ਹੈ? ਨਹੀਂ, ਬਿਲਕੁਲ ਨਵੀਂ ਨੀਤੀ ਹੈ, ਜਿਹੜੇ ਬੰਦਿਆਂ ਨੂੰ ਕਰੋਨਾ ਹੁੰਦਾ ਹੈਗਾ ਉਹ ਰੈਡੀਕਲੀ ਕੇਸ ਟੁੱਟਵੇਂ ਕੇਸ ਤਾਂ ਕਦੋਂ ਵੀ ਹੋ ਸਕਦੇ ਹੈ, ਪਰ ਜੋ ਆਹ ਇੱਕ ਮਹਾਂਮਾਰੀ ਤਰ੍ਹਾਂ ਜਾਂ ਦਰਜਨਾ ਕੇਸ ਇੱਕੋ ਸ਼ਹਿਰ ਵਿੱਚ ਜਾਂ ਦਰਜਨਾ ਕੇਸ ਇੱਕੋ ਹੀ ਕਸਬੇ ਵਿੱਚ ਜੋ ਉਹ ਸਾਹਮਣੇ ਆ ਰਿਹਾ, ਉਹਦਾ ਲਾਜ਼ਮੀ ਤੌਰ 'ਤੇ ਕਰੋਨਾ ਨਾਲ ਲਿੰਕ ਹੈਗਾ ਹੈ। ਜਿਹਨਾਂ ਪੇਸ਼ੈਂਟਸ ਨੂੰ ਸੀਰੀਅਸ ਡਿਜ਼ ਹੁੰਦਾ, ਲੰਗ ਇਨਵੋਲਵ ਹੁੰਦੇ ਆ, ਥਰੋਟ ਇਨਵੋਲਵ ਹੁੰਦਾ, ਨੇਜ਼ਲ ਕੈਵਿਟੀ, ਨੇਜ਼ਲ ਮਕੋਜ਼ਾ ਇਨਵੋਲਵ ਹੁੰਦਾ, ਔਰ ਖਾਸ ਤੌਰ 'ਤੇ ਜਿਹਨਾਂ ਨੂੰ ਸਟੀਰੋਇਡ ਦੇਣ ਦੀ ਲੋੜ ਪੈਂਦੀ ਹੈ, ਜਿਹੜੇ ਇਮਿਊਨੋ ਕੰਪਰੋਮਾਈਜ਼ਡ ਹੈ, ਜਿਹਨਾਂ ਨੂੰ ਡਾਇਬਟੀਜ਼ ਹੈ, ਐਂਟੀ ਕੈਂਸਰ ਡਰੱਗਸ ਲੈ ਰਹੇ ਆ, ਜਾਂ ਕੈਂਸਰ ਹੈਗਾ ਹੈ, ਜਾਂ ਉਹਨਾਂ ਨੂੰ ਸ਼ੂਗਰ ਹੈਗੀ ਹੈ, ਜਾਂ ਉਹਨਾਂ ਨੂੰ ਕਿਸੇ ਨਾ ਕਿਸੇ ਕਾਰਨ ਹੋਰ ਗਠੀਏ ਵਾਸਤੇ ਹੋਰ ਨਾ ਕਰਨਾ ਕਰਕੇ ਸਟੀਰੋਇਡ ਲੈਣੇ ਪੈ ਰਹੇ ਹੈਗੇ ਹੈ, ਜਾਂ ਮਤਲਬ ਉਹ ਹੋਰ ਕਰੋਨਿਕ ਡਿਜ਼ੀਜ਼ ਨਾਲ ਸਫ਼ਰ ਕਰ ਰਹੇ ਹੈ, ਉਹਨਾਂ ਨੂੰ ਇਹ ਡਿਜ਼ ਜਦੋਂ ਤੁਸੀਂ ਦਿੰਦੇ ਹੋ ਐਂਟੀਬਾਇਓਟਿਕ, ਜਿਹੜਾ ਨੋਰਮਲ ਫਲੋਰਾ ਹੈਗਾ ਉਹ ਵੀ ਨਾਲ ਮਰ ਜਾਂਦਾ, ਅਤੇ ਫਿਰ ਜਿਹੜੀ ਅਪਰਚੂਨਿਸਟ ਇਨਫੈਕਸ਼ਨ ਹੈ, ਫੰਗਲ ਇਨਫੈਕਸ਼ਨ ਹੈਗੀਆਂ, ਇਹ ਉੱਤੇ ਆ ਚੜ੍ਹਦੀਆਂ ਹੈਗੀਆਂ,
तो इस करके इसका लाजमी तौर पर ये केसेस लगातार बढ़ रहे हैं या क्लस्टर पैदा हो रहे हैं एक खास एरिए पैदा हो रहे हैं जितने कोरोना का प्रकोप होके हटे जा अजे जारी हैगा तो इसका लिंक हैगा है वो कोरोना नाल है क्योंकि कोरोना अक्सर जो सैकंड थर्ड स्टेज है थोड़ा स्टीरॉयड देने पैदे हाई डोज में जो स्टीरॉयड दोगे जो भी स्टीरॉयड दोगे तो जो बॉडी का इम्यून सिस्टम है वह जो पहले ही कंप्रोमाइज है उससे होर असर पैदा है अजही हालत जिहड़ियां अपरचूनिस्ट इन्फेक्शन है फंगल इन्फेक्शन है वह आके घर कर लेंदियाँ जिहड़ियां बहुत बार जानलेवा साबित होंदियां जी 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 डॉक्टर साहब अज तुसीं सुणिया होणा कि थोड़े चिर पहला ही राजस्थान गवर्नमेंट ने तो महामारी ऐलान दिता इहनूं क्योंकि काफ़ी बहुत ज़्यादा केस आ रहे थे अरदास करते हैं परमात्मा मोहरे डॉक्टर साहब हुण मैं तुहाडी पहली जिहड़ी स्टेटमेंट मैं उत्थे जा रहा तुसीं MP भी रहे हो तुसीं डॉक्टर भी हो जदों साडी सेंट्रल गवर्नमेंट आपां कल्ले उहनां नूं ब्लेम नहीं दे सकदे आपां स्टेटां नूं भी ब्लेम स्टेट गवर्नमेंट नूं भी दिंदे आ क्योंकि उहनां ने भी लोड़ींदे इंतजाम नहीं कीते और एज़ ए नागरिक आपां अपने ते भी जिम्मेवारी लईए कि असीं भी अवेसले हो गए सी जदों थोड़ी जी ठल पई सी हुण मैं तुहानूं इह पुछदा कि मैं हरेक जिहड़े गैसट आउंदे उहनां नूं पुछदा कि जिहड़े 5 स्टेटां च इलैक्शन होए उत्थे जिहड़ियां रैलियां होईआं कि उह काज हो सकदा आ क्या जड़ी सेकंड वेव आई है वो इन्नी डेंजरस आई है वो ना कटा दे करके या एदा कोई होर कारण है देखो एक तो तुहाडी गल बिल्कुल दुरुस्त है कि कल्लियां सरकारां ते जिहड़ा इल्जाम है नहीं सुट्टिया जा सकता जी ते जिहड़े आम शहरी हैगे आ उहनां च भी जिन्नी सेहत बारे चेतना चाहीदी जिन्नी कोरोना बारे चेतना चाहीदी सीगा फॉर एग्जाम्पल हाथ धोने हैगे जां अल्कोहल बेस्ड सैनिटाइजर यूज करने जां डिस्टेंस जिहनूं फिजिकल डिस्टेंस मेनटेन करना हैगा है जां मास्क पहनना हैगा ये बुनियादी मतलब लोड़ा हैगी आ कोरोना दे जिहड़ा प्रकोप है उहदे वधन तों रोकण वास्ते ते उहदे च जिहड़ा आम समाज है वह भी बेसला होया हैगा पर इस तों बाद चलो उहनां तां वैसे कह सकदे कि अनपढ़ ने इहनां नूं नहीं पता हैगा जां गंभीरता दा नहीं पता इहनां नूं वायरस दी किवें स्प्रैड करदा उहदे बारे नॉलेज घट हैगी है जां वैसे ही उहनां दे अपनी जिंदगी दा जो स्टाइल हैगा है उहदे नाल उह मतलब उह बदलना नहीं चाहुंदे हैगे है पर सरकारां तां सरकारी जिहड़ी सरकार कोल जो ब्रेनस हैगे है चाहे ICMR हैगा है चाहे वह मतलब ब्यूरोक्रेसी हैगी है चाहे पोलीटिकल क्लास हैगी है इन्हों को दुनिया भर च इंट्रैक्शन होंगे एक विजन हैगा है जिन्हें इन्होंने गलों कोरोना तेजी ना फैलता है जो उस रोशनी देखा जाए तो चाहे वह मध्य प्रदेश चोणा उपचोणा हुई चाहे वह पंजा सूबे च तमिलनाडु केरला बंगाल असाम से पौंडीचेरी हमने चोणा हुई ईवन अप्रैल के महीने जो महामारी बड़ी तेजी ना अपने पैर पसार रही थी मोदी साहब दिल्ली एक पास तक कोरोना मीटिंग डिस्कस करके जाते हैं दूजे दो घंटे बाद वो बंगाल तो खुली रैली च बोलते हैं कि मजा आ गया कट देख के बहुत खुश होते हैं एक एक लख लोगों का लख एक एक लख कट देख के तो इस कार है कि खुद पोलिटिकल क्लास में खुद इतों की जी है जी ICMR वर्गियों और खास तौर पर इलेक्शन कमीशन जी जी कोई समान नहीं सी गिरदा जे 5 महीने चोणा ना होंदियां राष्ट्रपति राज लागू कर देंदे पहला हजारां बार इस मुल्क च सैकड़े बार राष्ट्रपति राज लागू रहा हैगा कोई नुकसान नहीं सी होना ना कोई संविधान नूं खतरा सी ना कोई जमहूरीयत नूं खतरा सी पर इलैक्शन कमीशन ने क्योंकि बंगाल बहुत प्रेस इशू सी एक पार्टी वास्ते उत्थे इलैक्शन नूं एक दिन च खत्म करन दी बजाए 8 फेजां च खत्म कीता जबकि तमिलनाडु जिहड़ी तकरीबन उसे साइज दी स्टेट है उत्थे इलैक्शन एक दिन च हुंदा हैगा है तो एक पार्टी सहूलियत वास्ते इलैक्शन 8 चरणां च पूरा कीता उन्नी मोबिलिटी वधी हैगी है उन्ना तोरा फेरा वधिया उन्ना हलचल वधी समाज विच उन्ना मेल मिलाप वधिया उन्ना रैलियां वधिया उन्नियां नुक्कड़ मीटिंगां वधिया हैगियां उसने लाजमी तौर ते जिहड़ी बंगाल दी सरज हैगी है मैं यकीनन कह सकदा उहदा इलैक्शन दा कोई लिंक हैगा है लाजमी तौर ते जिहड़ी तमिलनाडु सरज आई है उहदा इलैक्शन दा लिंक हैगा जो केरला च हुण सरज आई है हालांकि केरला हिंदुस्तान दी बेस्ट स्टेट आई जिहने कोरोना नूं बड़े विज्ञानक तरीके नाल बड़े बंगाल की जो सर्ज आई है जो तेजी कोरोना वध्या है उसका यकीन
ਇਲੈਕਸ਼ਨਾਂ ਨਾਲ ਲਿੰਕ ਹੈਗਾ, ਇਲੈਕਸ਼ਨਾਂ ਕਰਕੇ ਵਧਿਆ ਹੈਗਾ ਜੀ। ਜੀ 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 ਡਾਕਟਰ ਸਾਹਿਬ, ਆਪਾਂ ਅਗਲੇ ਸੈਗਮੈਂਟ 'ਚ ਆਪਾਂ ਪੋਲੀਟੀਕਲ ਸਾਈਡ 'ਚ ਵੀ ਚੱਲਾਂਗੇ ਥੋੜ੍ਹਾ ਬਹੁਤ। ਮੈਨੂੰ ਇਹ ਦੱਸੋ ਕਿ ਤੁਸੀਂ ਰੋਜ਼ਮਰ੍ਹਾ ਦੀ ਜ਼ਿੰਦਗੀ ਦੇ ਵਿੱਚ ਸਵੇਰ ਤੋਂ ਲੈ ਕੇ ਸ਼ਾਮ ਤੱਕ ਇਸ ਉਮਰ ਦੇ ਵਿੱਚ ਵੀ ਮਿਹਨਤ ਕਰ ਰਹੇ ਹੋ, ਰੱਬ ਨਾ ਕਰੇ, ਖੁਦਾ ਨਾ ਖਾਸਤਾ ਜਿਹੜੀ ਥਰਡ ਵੇਵ ਦੀ ਆਸ਼ੰਕਾ ਜਿਤਾਈ ਜਾ ਰਹੀ ਹੈ, ਜੋ ਥਰਡ ਵੇਵ ਆ ਜਾਂਦੀ ਹੈ, ਕੀ ਸਾਡੀਆਂ ਸਟੇਟ ਗੌਰਮੈਂਟਸ, ਕੀ ਸਾਡੀ ਸੈਂਟਰਲ ਗੌਰਮੈਂਟ ਇੰਨੀ ਕੈਪੇਬਲ ਹੈਗੀ ਹੈ ਕਿ ਉਸ ਜਿਹੜੀ ਥਰਡ ਵੇਵ ਨੂੰ ਅਸੀਂ ਹੈਂਡਲ ਕਰ ਸਕਾਂਗੇ? ਨਹੀਂ ਜੀ, ਜਿੰਨਾ ਇੰਡੀਆ ਦਾ ਮੈਗਨੀਚਿਊਡ ਵੱਡਾ ਹੈਗਾ, ਪਾਪੂਲੇਸ਼ਨ ਜਿੰਨੀ ਵੱਡੀ ਹੈਗੀ ਹੈ, ਔਰ ਜਿੰਨੀਆਂ ਸਰਕਾਰਾਂ ਦੀ ਨਾ ਅਹਿਲੀਅਤ, ਚਾਹੇ ਪਿਛਲੀਆਂ ਸਰਕਾਰਾਂ ਰਹੀਆਂ ਹੋਣ, ਜਿਹਨਾਂ ਨੇ ਹੈਲਥ ਇਨਫਰਾਸਟ੍ਰਕਚਰ ਪ੍ਰੋਪਰ ਇਨਵੈਸਟ ਨਹੀਂ ਕੀਤਾ ਹੈਗਾ ਹੈ, ਸਭ ਕੁਛ 91 ਤੋਂ ਬਾਅਦ ਨਵੀਂ ਆਰਥਿਕ ਨੀਤੀ ਆਈ ਹੈ, ਸਟਰਕਚਰਲ ਰਿਫੋਰਮਸ ਆਏ ਹੈਗੇ ਹੈ, ਗਲੋਬਲਾਈਜੇਸ਼ਨ ਹੋਈ ਹੈ, ਪ੍ਰਾਈਵੇਟਾਈਜੇਸ਼ਨ ਹੋਈ ਹੈ, ਉਸ ਤੋਂ ਬਾਅਦ ਵਿੱਦਿਆ ਅਤੇ ਸਿਹਤ ਵਰਗੇ ਬਹੁਤ ਅਤੀ ਮਹੱਤਵਪੂਰਨ ਅਦਾਰੇ ਜੋ ਸੀਗੇ, ਸੰਸਥਾਵਾਂ ਸੀਗੀਆਂ, ਉਹ ਪ੍ਰਾਈਵੇਟ ਹੱਥਾਂ ਸੌਂਪ ਦਿੱਤੀਆਂ ਹੈਗੀਆਂ, ਪ੍ਰਾਈਵੇਟ ਮੁਨਾਫੇ ਵਾਸਤੇ ਕੰਮ ਕਰਦਾ ਹੈਗਾ। ਅੱਜ ਵੀ ਕਿਸੇ ਗਰੀਬ ਦਾ ਇੱਕ ਚੰਗਾ ਸਟੈਂਡਰਡ ਕੇਅਰ, ਸਟੈਂਡਰਡ ਇਲਾਜ ਹੈਗਾ, ਉਹ ਕਰਾਉਣਾ ਬਸੋਂ ਬਾਹਰ ਹੋਇਆ ਪਿਆ, ਈਵਨ ਮੱਧ ਵਰਗ ਵੀ ਉਸ ਦੌੜ 'ਚੋਂ ਬਾਹਰ ਹੋ ਗਿਆ ਹੈਗਾ, ਉਸ ਤੋਂ ਵੀ ਜੇ ਇਲਾਜ ਕਰਾਉਣਾ ਪਵੇ ਤਾਂ 5-10 ਲੱਖ ਰੁਪਇਆ ਖਰਚਣਾ ਪੈਂਦਾ, ਕਿਸੇ ਵੀ ਚੱਜ ਦਾ ਇਲਾਜ ਹੈ, ਚਾਹੇ ਕਰੋਨਾ ਦਾ, ਚਾਹੇ ਹਾਰਟ ਦਾ ਹੈਗਾ, ਚਾਹੇ ਕੈਂਸਰ ਦਾ ਹੈਗਾ, ਉਹਨੂੰ ਜਾਂ ਇੱਕ ਆਪਣੀ ਸਾਰੀ ਉਮਰ ਦੀਆਂ ਬੱਚਤਾਂ ਹੈਗੀਆਂ ਜੋ ਬੱਚਿਆਂ ਵਾਸਤੇ ਸੀਗੀਆਂ, ਜੋ ਮਕਾਨ ਪਾਉਣਾ ਸੀਗਾ, ਜਾਂ ਜੋ ਬੁਢਾਪੇ ਦੀ ਸੁਰੱਖਿਆ ਸੀਗੀ, ਉਹ ਸਾਰਾ ਖਤਮ ਕਰਨਾ ਪੈ ਰਿਹਾ ਹੈਗਾ, ਜਦਕਿ ਸਰਕਾਰੀ ਸੰਸਥਾਵਾਂ ਨਾਮ ਮਾਤਰ ਕੰਮ ਕਰ ਰਹੀਆਂ। ਸੋ ਜਿਹੜਾ ਇਹ ਮੁਜਰਮਾਨਾ ਅਣਗਹਿਲੀ ਕੀਤੀ ਹੈ, ਜੋ ਪਬਲਿਕ ਸੈਕਟਰ ਨੂੰ ਇਗਨੋਰ ਕੀਤਾ ਹੈਗਾ, ਔਰ ਨੂੰ ਖਤਮ ਕੀਤਾ ਹੈਗਾ, ਇਹ ਮਨਮੋਹਨ ਸਿੰਘ ਹੋਰਾਂ ਤੋਂ ਲੈ ਕੇ ਮੋਦੀ ਸਾਹਿਬ ਤੱਕ, ਔਰ ਰਾਜਾਂ 'ਚ ਵੀ, ਅਕਾਲੀਆਂ ਤੋਂ ਲੈ ਕੇ ਕਾਂਗਰਸ ਤੱਕ ਪੰਜਾਬ 'ਚ ਵੀ, ਉਹਦਾ ਨਤੀਜਾ ਹੈਗਾ ਕਿ ਅੱਜ ਲੋਕੀ ਨਾ ਸਿਰਫ ਗਰੀਬ ਤੇ ਮੱਧ ਵਰਗ, ਬਲਕਿ ਅਮੀਰ ਲੋਕ ਵੀ ਅੱਜ ਆਪਣੇ ਹੱਕ ਦੀ ਜਾਂ ਹਰਾਮ ਦੀ ਕਮਾਈ ਦੇ ਝੋਲੇ ਭਰ ਕੇ, ਉਹ ਜਿਹੜੇ ਪ੍ਰਾਈਵੇਟ ਸੈਕਟਰ ਦੇ ਮਾਲਕ ਨੇ ਹਸਪਤਾਲਾਂ ਦੇ, ਉਹਨਾਂ ਦੇ ਪੈਰਾਂ ਡਿੱਗ ਕੇ ਬੈੱਡ ਵਾਸਤੇ, ਰੇਮਡੈਸਿਵਰ ਵਾਸਤੇ, ਆਕਸੀਜਨ ਵਾਸਤੇ ਗਿਰਗਣਾਉਂਦੇ ਪਏ ਹੈਗੇ। ਇਹ ਇੰਨੀ ਮਾੜੀ ਹਾਲਤ ਹੈਗੀ ਜਿਸਦਾ ਜਿਹੜੀ ਮੈਂ ਕਦੀ ਸੋਚੀ ਨਹੀਂ ਸੀ, ਕਿਆਸੀ ਨਹੀਂ ਸੀ, ਕੋਈ ਬੰਦਾ ਇਸ ਬਾਰੇ ਕਦੀ ਸੋਚ ਕੇ ਵੀ ਰਾਜੀ ਨਹੀਂ ਸੀਗਾ ਕਿ ਇੱਦਾਂ ਦੀ ਹਾਲਤ ਵੀ ਸਾਡੇ ਮੁਲਕ ਪੈਦਾ ਹੋਊਗੀ। ਸੋ ਇਹ ਸਰਕਾਰਾਂ, ਮੇਰਾ ਨਹੀਂ ਖਿਆਲ ਇਹਨਾਂ ਕੋਲ ਤਾਂ ਸੈਕਿੰਡ ਵੇਵ ਨਹੀਂ ਸਾਂਭ ਹੋ ਰਹੀ ਹੈਗੀ ਹੈ, ਔਰ ਤੀਜੀ ਵੇਵ ਬਾਰੇ ਤਾਂ ਮੇਰਾ ਖਿਆਲ ਹੈ ਜੇਕਰ ਇਨਕਲਾਬੀ ਕਦਮ ਨਹੀਂ ਚੁੱਕੇ ਜਾਂਦੇ, ਵੱਡੀ ਚੰਗੀ ਪੱਧਰ ਦੇ ਕਦਮ ਨਹੀਂ ਚੁੱਕੇ ਜਾਂਦੇ ਹੈਗੇ ਹੈ, ਸਾਰਾ ਹੈਲਥ ਇਨਫਰਾਸਟ੍ਰਕਚਰ 'ਚ ਪੈਸਾ ਨਹੀਂ ਪਾਇਆ ਜਾਂਦਾ, 2 ਲੱਖ ਕਰੋੜ ਰੁਪਇਆ, ਤਾਂ ਮੇਰਾ ਨਹੀਂ ਖਿਆਲ ਕਿ ਹਿੰਦੁਸਤਾਨ ਤੀਜੀ ਵੇਵ ਤੋਂ ਜਿਹੜੀ ਤਬਾਹੀ ਹੈਗੀ ਉਦੋਂ ਬਚ ਸਕਦਾ ਜੀ। ਜੀ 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 ਡਾਕਟਰ ਸਾਹਿਬ, ਬਹੁਤ ਸੋਹਣੀ ਕਲੀਅਰ ਕੀਤੀ ਤੁਸੀਂ ਗੱਲ, ਕਰੋਨਾ ਮਹਾਂਮਾਰੀ ਅਤੇ ਬਲੈਕ ਫੰਗਸ ਅਤੇ ਕੁਐਸਚਨ ਹੋਰ ਬਹੁਤ ਨੇ, ਪਰ ਆਪਾਂ ਨੂੰ ਵਕਤ ਇਜਾਜ਼ਤ ਨਹੀਂ ਦੇ ਰਿਹਾ, ਕਿਉਂਕਿ ਅਗਲੀ ਜਿਹੜੇ ਸੈਗਮੈਂਟ ਹੈ ਆਪਾਂ ਪੋਲੀਟੀਕਲ ਤੁਹਾਡੀ ਲਾਈਫ ਦੇ ਉੱਤੇ ਜਾਂ ਆਉਣ ਵਾਲੇ ਸੈਮ ਟਾਈਮ 'ਤੇ ਜ਼ਰੂਰ ਲਾਵਾਂਗੇ। ਆਪਾਂ ਨੂੰ ਰੁਕਣਾ ਪੈ ਰਿਹਾ ਸਿਰਫ 2 ਮਿੰਟ ਦੀ ਬ੍ਰੇਕ ਲਈ। ਦਰਸ਼ਕੋ ਸਾਡੇ ਨਾਲ ਜੁੜੇ ਹੋਏ ਨੇ ਧਰਮਵੀਰ ਗਾਂਧੀ ਜੀ, ਅਤੇ ਆਪਾਂ ਰੁਕਦੇ ਹਾਂ ਛੋਟੀ ਜਿਹੀ ਬ੍ਰੇਕ ਦੇ ਲਈ, ਇੱਦਾਂ ਹੀ ਬਣੇ ਰਹੋ ਜਸ ਪੰਜਾਬੀ ਦੇ। ਸਵਾਗਤ ਜੀ ਤੁਹਾਡਾ ਸਾਰਿਆਂ ਦਾ, ਫਿਰ ਮੈਂ ਗੁਰਲਾਲ ਫਿਰ ਹਾਜ਼ਰ ਪ੍ਰੋਗਰਾਮ ਓਪਨ ਪਲੈਟਫਾਰਮ ਜਸ ਪੰਜਾਬੀ 'ਤੇ। ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ ਡਾਕਟਰ ਧਰਮਵੀਰ ਗਾਂਧੀ ਪਟਿਆਲਾ ਤੋਂ। ਡਾਕਟਰ ਸਾਹਿਬ, ਹੁਣ ਆਪਾਂ ਤੁਹਾਡੀ ਰਾਜਨੀਤਿਕ ਜ਼ਿੰਦਗੀ 'ਤੇ ਥੋੜ੍ਹੀ ਜਿਹੀ ਝਾਤ ਮਾਰਦੇ ਹਾਂ, ਅਤੇ ਹੋਰ ਬਾਕੀਆਂ ਦਾ ਵੀ ਕੁਐਸਚਨ ਪੁੱਛਦੇ ਹਾਂ। ਡਾਕਟਰ ਸਾਹਿਬ ਪਲੀਜ਼, ਹੋ ਸਕਦਾ ਇਹ ਜਿਹੜਾ ਕੁਐਸਚਨ ਤੁਹਾਨੂੰ ਥੋੜ੍ਹਾ ਜਿਹਾ ਨਾ ਚੰਗਾ ਲੱਗੇ, ਪਰ ਮੈਂ ਜ਼ਰੂਰ ਪੁੱਛੂੰਗਾ। ਤੁਹਾਨੂੰ ਨਹੀਂ ਲੱਗਦਾ ਕਿ ਜਿਹੜਾ ਮੈਂਡੇਟ ਤੁਹਾਨੂੰ ਪਟਿਆਲੇ ਤੋਂ ਮਿਲਿਆ ਸੀ, ਤੁਸੀਂ 5 ਸਾਲ MP ਵੀ ਰਹੇ ਹੋ, ਤੁਸੀਂ ਉਸ ਪਾਰਟੀ ਦੇ ਵਿੱਚ ਰਹਿ ਕੇ, ਕਿਉਂਕਿ ਅਗਰੀਮੈਂਟ ਡਿਸਐਗਰੀਮੈਂਟ ਚੱਲਦੇ ਰਹਿੰਦੇ ਹੋ, ਤਾਂ ਕਿਸੇ ਵੀ ਪਾਰਟੀ 'ਚ, ਉਸ ਪਾਰਟੀ 'ਚ ਰਹਿ ਕੇ, ਚਾਹੇ ਤੁਸੀਂ MLA ਦਾ ਇਲੈਕਸ਼ਨ ਲੜ ਲੈਂਦੇ ਜਾਂ ਕੋਈ ਹੋਰ, ਉਸ 'ਚ ਰਹਿ ਕੇ ਤੁਹਾਡੀ ਸਿਚੁਏਸ਼ਨ ਬੈਟਰ ਸੀ ਅਤੇ ਤੁਸੀਂ ਪੰਜਾਬ ਲਈ ਕੁਛ ਬੈਟਰ ਕਰ ਸਕਦੇ ਸੀ, ਤੁਹਾਨੂੰ ਨਹੀਂ ਲੱਗਦਾ ਜੀ? ਇਹ ਦੇਖੋ ਜੀ, ਮੈਂ ਮਤਲਬ ਜਦੋਂ ਆਮ ਆਦਮੀ ਪਾਰਟੀ ਸ਼ਾਮਿਲ ਹੋਇਆ ਜਾਂ ਅੰਨਾ ਹਜ਼ਾਰੇ ਲਹਿਰ ਸ਼ਾਮਿਲ ਹੋਏ, ਤਾਂ ਕਿਸੇ ਆਦਰਸ਼ਾਂ ਨੂੰ ਦੇਖ ਕੇ, ਸਿਆਸਤ ਦੇ ਜੋ ਨਵਾਂ ਰੂਪ ਸੀਗਾ ਉਹਨੂੰ ਚਿਤਵ ਕੇ ਹੀ ਆਮ ਆਦਮੀ ਪਾਰਟੀ 'ਚ ਗਏ ਸੀਗੇ ਜੀ। ਨਹੀਂ ਤਾਂ 65 ਸਾਲ ਦੀ ਉਮਰ 'ਚ ਕੋਈ ਬੰਦਾ ਸਿਆਸਤ, ਪਹਿਲੀ ਵਾਰ ਜਿਹੜੀ ਪਾਰਲੀਮਾਨੀ ਸਿਆਸਤ, ਉਹ 'ਚ ਪੈਰ ਕੋਈ ਵੀ ਨਹੀਂ ਰੱਖਦਾ ਹੈਗਾ, ਇੱਕ ਨਾ ਉਹ ਮਤਲਬ ਉਮਰ ਹੁੰਦੀ ਹੈ, ਨਾ ਉਹ ਜੋਸ਼ ਹੁੰਦਾ ਹੈਗਾ। ਪਰ ਜੋ ਅੰਨਾ ਅੰਦੋਲਨ ਵੇਲੇ ਇਹ ਲੱਗਿਆ ਕਿ ਵੀ ਹਿੰਦੁਸਤਾਨ ਦੀ ਸਿਆਸੀ ਫਿਜ਼ਾ ਵਿੱਚ ਇੱਕ ਨਵੀਂ ਸਾਫ਼ ਸੁਥਰੀ ਅਤੇ ਪਾਰਦਰਸ਼ੀ ਸਿਆਸਤ ਦਾ ਨਵਾਂ ਸੂਰਜ ਉੱਗ ਰਿਹਾ, ਇਮਾਨਦਾਰ ਸਿਆਸਤ ਦਾ ਨਵਾਂ ਸੂਰਜ ਉੱਗ ਰਿਹਾ, ਅਤੇ ਇਸ ਜਿਹੜੀ ਲਹਿਰ ਹੈ ਇਹਨੂੰ ਕਿਨਾਰਿਆਂ 'ਤੇ ਬੈਠ ਕੇ ਦੇਖਣ ਦੀ ਬਜਾਏ ਇਹਦੇ ਵਿੱਚ ਸ਼ਾਮਿਲ ਹੋਣਾ ਚਾਹੀਦਾ ਹੈਗਾ, ਔਰ ਹਿੰਦੁਸਤਾਨ 'ਚ ਇੱਕ ਨਵੀਂ ਤਰ੍ਹਾਂ ਦੀ ਸਿਆਸਤ ਵਾਸਤੇ ਪਿੜ ਬੰਨਣ ਵਾਸਤੇ ਆਪਣਾ ਯੋਗਦਾਨ ਪਾਉਣਾ ਚਾਹੀਦਾ। ਇਕੱਲਾ ਮੈਂ ਨਹੀਂ, ਬਲਕਿ ਹਿੰਦੁਸਤਾਨ ਦੇ ਲੱਖਾਂ ਲੋਕ ਔਰ ਹਜ਼ਾਰਾਂ ਬੁੱਧੀਜੀਵੀ ਜਾਂ ਹਜ਼ਾਰਾਂ ਪੜ੍ਹੇ ਲਿਖੇ ਲੋਕ ਇਸ ਲਹਿਰ ਵੱਲ ਆਕਰਸ਼ਿਤ ਹੋਏ ਹੈਗੇ ਆ, ਇਹਦੇ ਸ਼ਾਮਿਲ ਹੋਏ ਨੇ,
ਆਪਣਾ ਯੋਗਦਾਨ ਪਾਇਆ ਹੈਗਾ ਹੈ। ਜੀ ਪਰ ਇਹਨਾਂ ਚਾਰ ਬੁਨਿਆਦੀ ਮੁੱਦਿਆਂ ਤੇ ਇਹ ਇਹ ਜਿਹੜੀ ਲਹਿਰ ਸੀਗੀ ਜਾਂ ਇਹ ਜਦੋਂ ਆਮ ਆਦਮੀ ਪਾਰਟੀ ਬਣੀ ਹੈਗੀ ਹੈ ਉਹ ਸੀਗੀ ਸਿਆਸੀ ਤੇ ਆਰਥਿਕ ਪਾਰਦਰਸ਼ਤਾ, ਉਹ ਸੀਗੀ ਸਵਰਾਜ, ਉਹ ਸੀਗੀ ਹਾਈ ਕਮਾਂਡ ਕਲਚਰ ਦਾ ਨਾ ਹੋਣਾ, ਉਹ ਸੀ ਧਰਮ ਆਧਾਰਿਤ ਰਾਜਨੀਤੀ ਦਾ ਨਾ ਹੋਣਾ, ਉਹ ਸੀਗਾ ਕਿ ਜਿਹੜੀ ਕੇਂਦਰੀਵਾਦੀ ਸਿਆਸਤ ਹੈ ਇਸ ਤੋਂ ਉਲਟ ਇੱਕ ਫੈਡਰਲ ਸਿਆਸਤ, ਰਾਜਾਂ ਦੇ ਅਧਿਕਾਰਾਂ ਦੀ, ਵੱਧ ਅਧਿਕਾਰਾਂ ਦੀ, ਰਾਜਾਂ ਦੇ ਤਕੜੇ ਹੋਣ ਦੀ ਸਿਆਸਤ ਹੈਗੀ ਹੈ ਕੇਂਦਰ ਦੇ ਤਕੜੇ ਹੋਣ ਨਾਲੋਂ, ਉਹ ਸਿਆਸਤ ਦੇ ਉੱਤੇ ਮਤਲਬ ਇੱਕ ਪਾਰਟੀ ਨੇ ਵਾਅਦਾ ਕੀਤਾ ਸੀਗਾ ਲੋਕਾਂ ਨਾਲ ਜਿਹਦੀ ਸਵਰਾਜ ਪੜ੍ਹੋ ਤਾਂ ਸੱਤਾ ਦਾ ਅਤੇ ਸਿਆਸਤ ਦਾ ਵਿਕੇਂਦਰੀਕਰਨ ਇਸ ਦਾ ਸੈਂਟਰਲ ਸਲੋਗਨ ਸੀਗਾ, ਜਿਸ ਤੋਂ ਇਹ ਲੱਗਦਾ ਸੀ ਕਿ ਇਹ ਜਿਹੜੀ ਸਿਆਸਤ ਨਵੀਂ ਸਿਆਸਤ ਹੈਗੀ ਹੈ ਹਿੰਦੁਸਤਾਨ ਦੀ ਸਿਆਸੀ ਫਿਜ਼ਾ ਵਿੱਚ ਇੱਕ ਨਵਾਂ ਯੁੱਗ ਲੈ ਕੇ ਆਊਗੀ। ਜੀ ਪਰ ਜਿਉਂ ਹੀ ਮੈਂ ਆਮ ਆਦਮੀ ਪਾਰਟੀ ਰਾਹੀਂ MP ਬਣਿਆ, ਕਿਉਂਕਿ MP ਬਣਨਾ ਮੇਰਾ ਮਕਸਦ ਨਹੀਂ ਸੀਗਾ ਜਦੋਂ ਅੰਨਾ ਹਜ਼ਾਰੇ ਲਹਿਰ ਚੱਲੀ ਹੈ ਤਾਂ ਕਿਹਨੂੰ ਪਤਾ ਸੀ ਕਿ ਵਿੱਚੋਂ ਆਮ ਆਦਮੀ ਪਾਰਟੀ ਨਿਕਲੂਗੀ, ਵਿੱਚ ਇਲੈਕਸ਼ਨ ਹੋਣਗੇ, MP ਬਣੂਗਾ, ਆਪਾਂ ਤਾਂ ਚੇਤੇ ਵੀ ਨਹੀਂ ਸੀ ਕਿਸੇ ਨੂੰ। ਜੀ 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 ਇਹ ਤਾਂ ਬਾਅਦ 'ਚ ਡਿਵੈਲਪਮੈਂਟਸ ਹੋਈਆਂ ਨੇ। ਤਾਂ ਜਦੋਂ ਮੈਂ MP ਬਣਿਆ ਤਾਂ ਜੋ ਮੈਂ ਆਪਣੇ ਵਿਚਾਰ ਉੱਥੇ ਰੱਖੇ ਹੈਗੇ ਆ, ਜੋ ਮੇਰੇ ਪਹਿਲੇ ਸਾਲ ਵਿੱਚ ਹੀ ਕੇਂਦਰ ਰਾਜ ਸੰਬੰਧਾਂ ਦੇ ਮਾਮਲੇ 'ਚ ਮੇਰੇ ਨਾਲ ਜੋ ਤਕਰਾਅ ਪੈਦਾ ਹੋਇਆ, ਜੋ ਇੱਕ ਦੋ ਹੋਰ ਮਾਮਲਿਆਂ 'ਚ ਤਕਰਾਅ ਪੈਦਾ ਹੋਇਆ, ਔਰ ਜੋ ਖਾਸ ਤੌਰ 'ਤੇ ਜਦੋਂ ਪ੍ਰਸ਼ਾਂਤ ਭੂਸ਼ਣ ਅਤੇ ਯੋਗਿੰਦਰ ਯਾਦਵ ਵਰਗੇ ਜਿਹੜੇ ਸੁਗੜ ਬੰਦੇ ਸੀਗੇ, ਚੇਤਰ ਬੰਦੇ ਸੀਗੇ, ਜਿਹਨਾਂ ਕੋਲ ਬਹੁਤ ਪੋਟੈਂਸ਼ੀਅਲ ਸੀਗਾ, ਬੜੀ ਇੱਕ ਊਰਜਾ ਵੀ ਸੀਗੀ ਅਤੇ ਲਿਆਕਤ ਵੀ ਸੀਗੀ ਕਿ ਇਸ ਆਮ ਆਦਮੀ ਪਾਰਟੀ ਨੂੰ ਸਹੀ ਦਿਸ਼ਾ ਵਿੱਚ ਤੋਰ ਸਕਣ, ਉਹਨਾਂ ਦੇ ਨਾਲ ਜੁੜ ਕੇ ਮਯੰਕ ਗਾਂਧੀ ਹੋਇਆ, ਮੇਧਾ ਪਾਟੇਕਰ ਹੋਏ, ਐਡਮਿਰਲ ਰਾਮਦਾਸ ਹੋਏ, ਅਸੀਂ 12-14 ਬੰਦੇ ਸੀਗੇ ਜਿਹਨਾਂ ਨੂੰ ਅਰਵਿੰਦ ਕੇਜਰੀਵਾਲ ਨੇ ਇੱਕ ਇੱਕ ਕਰਕੇ ਉਹਨਾਂ ਨੂੰ ਟਾਰਗੇਟ ਕਰਨਾ ਸ਼ੁਰੂ ਕਰ ਦਿੱਤਾ ਅਤੇ ਜਿਹੜੀ ਸੱਜੇ ਪੱਖੀ ਸਿਆਸਤ ਹੈ ਉਹਦਾ ਝੰਡਾ ਬੁਲੰਦ ਕਰਨਾ ਸ਼ੁਰੂ ਕਰਤਾ, ਜਿਸ ਦਾ ਜੋ ਨਤੀਜਾ ਹੈਗਾ ਆ ਉਹ ਆਪਾਂ ਮੈਂ ਤਾਂ ਬਹੁਤ ਚਿਰ ਪਹਿਲਾਂ ਭਾਂਪ ਲਿਆ ਸੀਗਾ ਔਰ ਉਹਤੇ ਆਪਣੇ ਵਿਚਾਰ ਪ੍ਰਗਟ ਕਰ ਦਿੱਤੇ ਸੀਗੇ, ਪਰ ਲੋਕਾਂ ਨੇ ਹੁਣ ਦੇਖਿਆ ਹੈਗਾ 2020 ਵਿੱਚ ਕਿ ਕਿਵੇਂ NRC NPR ਅਤੇ CAA ਦੇ ਅੰਦੋਲਨ ਵਿੱਚ ਕਿਵੇਂ ਆਮ ਆਦਮੀ ਪਾਰਟੀ ਨੇ ਜੋ ਦੁਗਲਾਪਨ ਦਿਖਾਇਆ ਹੈਗਾ, ਜੋ ਕਸ਼ਮੀਰ ਦੀ ਧਾਰਾ 35A ਅਤੇ 370 ਰੱਦ ਕਰਨ 'ਚ, ਜੋ ਕੇਂਦਰ ਸਰਕਾਰ ਦੇ ਹੱਕ 'ਚ, ਭਾਜਪਾ ਦੇ ਹੱਕ 'ਚ ਵੋਟਾਂ ਪਾ ਕੇ ਰਾਜ ਸਭਾ ਅਤੇ ਲੋਕ ਸਭਾ 'ਚ ਕਿਵੇਂ ਜੋ ਕੇਂਦਰੀਵਾਦੀ ਸਿਆਸਤ ਹੈ, ਜੋ ਏਕਾਤਮਕ ਭਾਰਤ ਦੀ ਸਿਆਸਤ ਹੈ ਉਹਦਾ ਪੱਖ ਪੂਰਿਆ ਹੈਗਾ, ਕਿਵੇਂ ਨਾ ਉਹ ਸ਼ਹੀਨ ਬਾਗ ਗਏ, ਨਾ ਉਹ ਜਾਮੀਆਂ ਗਏ, ਨਾ ਉਹ ਜੀਜੂ ਗਏ, ਉਲਟਾ ਕੁਪਰ ਖਾਲਿਦ ਅਤੇ ਕਨਹੱਈਆ ਕੁਮਾਰ 'ਤੇ ਕੇਸਾਂ ਦੀ ਇਜਾਜ਼ਤ ਦੇ ਦਿੱਤੀ ਗਈ ਹੈਗੀ ਹੈ। ਦੌਰਾਨ ਆਮ ਆਦਮੀ ਪਾਰਟੀ ਦੇ ਕਾਰਕੁਨਾਂ ਨੇ ਤੇ ਲੀਡਰਾਂ ਨੇ ਕਿਤੇ ਵੀ ਜਾ ਕੇ ਮੁਸਲਮਾਨ ਭਰਾਵਾਂ ਨੂੰ ਬਚਾਉਣ ਦੀ ਕੋਸ਼ਿਸ਼ ਨਹੀਂ ਕੀਤੀ। ਜੇ ਭਾਜਪਾ ਰਾਮ ਮੰਦਿਰ 'ਚ ਬੜੀ ਹੋਈ ਸੀ ਤਾਂ ਕੇਜਰੀਵਾਲ ਸਾਹਿਬ ਹਨੂੰਮਾਨ ਮੰਦਿਰ ਜਾ ਵੜੇ। ਪੰਜਾਬ 'ਚ ਵੀ ਜਦੋਂ ਤਾਰਾਂ ਦੀਆਂ ਚੋਣਾਂ ਸੀਗੀਆਂ ਮੈਂ ਦੇਖਿਆ ਕਿ ਕੀ ਡੇਰਾ ਬਿਆਸ, ਕੀ ਡੇਰਾ ਢੱਡਰੀਆਂ ਵਾਲਾ, ਕੀ ਡੇਰਾ ਬੱਲਾਂ, ਹਰ ਡੇਰੇ 'ਤੇ ਕੇਜਰੀਵਾਲ ਨੇ ਜਾ ਕੇ ਮੱਥਾ ਟੇਕਿਆ ਹੈਗਾ। ਜਦਕਿ ਮੈਂ 20ਵੀਂ ਸਦੀ ਨਾਗਰਿਕ ਡਾਕਟਰ ਧਰਮਵੀਰ ਗਾਂਧੀ ਸਾਇੰਸ ਦਾ ਵਿਦਿਆਰਥੀ, ਅੱਜ 20ਵੀਂ ਸਦੀ ਵਿੱਚ ਹੈ, 21ਵੀਂ ਸਦੀ ਵਿੱਚ ਧਰਮ ਦੇ ਆਧਾਰਿਤ ਰਾਜ ਦਾ ਜਿਹੜੀ ਸਿਆਸਤ ਹੈਗੀ ਹੈ, ਚਾਹੇ ਉਹ ਅਕਾਲੀ ਕਰਨ, ਚਾਹੇ ਉਹ ਭਾਜਪਾ ਕਰੇ, ਮੈਂ ਕੱਟੜ ਵਿਰੋਧੀ ਹੈਗਾ। ਅਤੇ ਸਿਆਸਤ ਮੁੱਦਿਆਂ 'ਤੇ ਹੋਣੀ ਚਾਹੀਦੀ ਹੈ, ਲੋਕਾਂ ਦੇ ਮੁੱਦਿਆਂ 'ਤੇ ਹੋਣੀ ਚਾਹੀਦੀ ਹੈ, ਸਾਇੰਸ ਵਿਗਿਆਨ ਦੇ ਹਾਣ ਦੀ ਦੀ ਸਿਆਸਤ ਚਾਹੀਦੀ ਹੈ, ਆ ਕੇ ਪਛਾਖੜੀ ਸਿਆਸਤ ਚਾਹੀਦੀ ਹੈ ਜਿਹੜੀ ਧਰਮ ਜਾਤ ਤੇ ਆਧਾਰਿਤ ਹੋਵੇ, ਜਿਹੜੀ ਲੋਕਾਂ ਦੀ ਜਿਹੜੀ ਜਜ਼ਬਾਤਾਂ ਦੇ ਨਾਲ ਖੇਡਦੀ ਹੋਵੇ। ਸੋ ਮੈਂ ਮਤਲਬ ਇਹ ਸਾਰਾ ਕੁਛ ਮੈਂ ਬਹੁਤ ਜਲਦੀ ਭਾਂਪ ਗਿਆ ਸੀਗਾ ਕਿ ਜੋ ਅੰਨਾ ਹਜ਼ਾਰੇ ਲਹਿਰ ਸੀਗੀ ਇਹ ਇਕੱਲੀ ਆਪ ਹਾਰੇ ਲਹਿਰ ਨਹੀਂ ਸੀਗੀ, ਇਸ ਪਿੱਛੇ ਕੁਛ ਤਾਕਤਾਂ ਸੀਗੀਆਂ ਜਿਹੜੀਆਂ ਭਾਜਪਾ ਨੂੰ ਸਿਆਸੀ ਕਕਸ਼ ਵਿੱਚ ਸਥਾਪਿਤ ਕਰਨ ਵਾਸਤੇ ਸਰਗਰਮ ਸੀਗੀਆਂ, ਉਹਨਾਂ ਦੇ ਸਹਿਯੋਗ ਨਾਲ, ਉਹਨਾਂ ਦੀ ਮਦਦ ਨਾਲ, ਉਹਨਾਂ ਦੀ ਸਾਸ਼ਨ ਦੇ ਨਾਲ ਹੀ ਇਹ ਸਾਰਾ 14 ਦਾ ਵਰਤਾਰਾ ਵਾਪਰਿਆ ਹੈਗਾ ਹੈ। ਜਿਹੜੀ ਜੜ੍ਹਾਂ ਸੀਗੀਆਂ ਉਹ ਲਾਈਆਂ ਗਈਆਂ ਅੰਨਾ ਹਜ਼ਾਰੇ ਲਹਿਰ ਦੇ ਦੌਰਾਨ, ਤੇ ਮੈਂ ਉਹਦੀ ਦਰੁਸਤੀ ਕੀਤੀ ਹੈਗੀ ਹੈ ਔਰ ਮੈਂ ਪੰਜਾਬ ਦਾ ਝੰਡਾ ਬੁਲੰਦ ਕੀਤਾ, ਪੰਜਾਬ ਦੇ ਹੱਕਾਂ ਦਾ ਝੰਡਾ ਬੁਲੰਦ ਕੀਤਾ, ਪੰਜਾਬ ਦੀ ਖੁਦਮੁਖਤਿਆਰੀ ਦਾ, ਪੰਜਾਬ ਦੇ ਜਿਹੜੇ ਪਾਣੀਆਂ ਦਾ, ਪੰਜਾਬ ਦੀ ਭਾਸ਼ਾ ਦਾ, ਪੰਜਾਬ ਦੇ ਸੱਭਿਆਚਾਰ ਦਾ, ਪੰਜਾਬ ਦੇ ਪਣ ਬਿਜਲੀ ਪ੍ਰੋਜੈਕਟਾਂ ਦਾ, ਪੰਜਾਬ ਦੀ ਪੰਜਾਬੀ ਬੋਲਦੇ ਇਲਾਕਿਆਂ ਦਾ, ਕੇਂਦਰ ਜਿਹੜੀ ਪੰਜਾਬ ਕੇਂਦਰ ਸਿਆਸਤ ਹੈ ਉਹਦੇ ਵਾਸਤੇ ਆਪਣਾ ਝੰਡਾ ਬੁਲੰਦ ਕੀਤਾ, ਪਹਿਲਾਂ ਪੰਜਾਬ ਫਰੰਟ ਆਇਆ। ਡਾਕਟਰ ਸਾਹਿਬ ਇਹਨਾਂ ਗੱਲਾਂ ਚੋਂ ਦੋ ਕੁਐਸਚਨ ਖੜੇ ਹੋ ਜਾਂਦੇ ਆ। ਹਾਂਜੀ, ਦੋ ਕੁਐਸਚਨ, ਚਲੋ ਆਪਾਂ ਦਿੱਲੀ ਨੂੰ ਛੱਡ ਦਿੰਦੇ ਹਾਂ। ਤੁਹਾਨੂੰ ਪੰਜਾਬ ਦੇ ਲੋਕਾਂ ਨੇ 16-17 MLA ਬਣਾਏ ਸੀਗੇ, ਉਹ ਵੀ ਖੱਖੜੀਆਂ ਕਰੇਲੇ ਹੋਏ ਫਿਰਦੇ ਸੀਗੇ ਥੋੜ੍ਹੇ ਚਿਰਾਂ ਬਾਅਦ, ਉਹਦਾ ਕੀ ਕਾਰਨ ਸੀਗਾ ਜੀ? ਉੱਥੇ ਜੇ ਖੜੇ ਹੋ ਕੇ ਸਟਰੋਂਗ ਓਪੋਜੀਸ਼ਨ ਦਿੰਦੇ ਤਾਂ ਸ਼ਾਇਦ ਕੋਈ ਚੀਜ਼ਾਂ ਤੁਸੀਂ ਪੰਜਾਬ ਦੇ ਵਿੱਚ ਵੀ ਸਹੀ ਕਰਾ ਲੈਂਦੇ, ਉਹਦੇ ਵਿੱਚ ਵੀ ਕੋਈ ਕਾਰਨ ਦਿੱਲੀ ਦਾ ਹੀ ਰਿਹਾ ਹੋਊਗਾ। ਨਹੀਂ, ਕੇਂਦਰ ਦੀ ਨੀਤ ਹੀ ਨਹੀਂ ਹੈਗੀ ਹੈ, ਕੇਜਰੀਵਾਲ ਸਾਹਿਬ ਦੀ ਨੀਤ ਨਹੀਂ ਹੈ, ਜਿਹੜੀ ਆਮ ਆਦਮੀ ਪਾਰਟੀ ਹੈ ਜਿਹੜੀਆਂ ਨੀਤੀਆਂ ਹੈਗੀਆਂ ਉਹ ਕੇਂਦਰੀਵਾਦੀ ਸਿਆਸਤ ਦੇ ਹੱਕ 'ਚ ਹੈ, ਸਭ ਕੁਝ ਕੇਂਦਰ ਦੇ ਹੱਥ 'ਚ ਰੱਖਣ ਦੇ ਹੱਕ 'ਚ ਹੈ, ਉਹ ਭਾਜਪਾ ਦੇ ਨਾਲ ਮੇਲ ਖਾਂਦੀ ਹੈਗੀਆਂ। ਚੱਲ ਮੇਰਾ ਤਾਂ ਸੀਗਾ ਰੌਲਾ, ਮੇਰਾ ਵਿਚਾਰਧਾਰਾ ਰੌਲਾ ਸੀਗਾ, ਛੋਟੇਪੁਰ ਸਾਹਿਬ ਦਾ ਕੀ ਰੌਲਾ ਸੀਗਾ? ਇਲੈਕਸ਼ਨਾਂ ਤੋਂ ਐਨ ਪਹਿਲਾਂ ਉਹਨਾਂ ਨੂੰ ਬਿਨਾਂ ਕਿਸੇ ਠੋਸ ਇਲਜ਼ਾਮ ਤੋਂ, ਬਿਨਾਂ ਉਹ ਸੀੜੀ ਦਿਖਾਇਆ ਜਿੱਥੋਂ ਉਹਨਾਂ ਕਥਿਤ ਰੂਪ ਵਿੱਚ 2 ਲੱਖ ਰੁਪਏ ਰਿਸ਼ਵਤ ਲੈਣ ਦਿਖਾਇਆ ਗਿਆ, ਉਹਨਾਂ ਨੂੰ ਕੱਢ ਕੇ ਬਾਹਰ ਮਾਰਿਆ ਗਿਆ। ਤੁਹਾਨੂੰ ਪਤਾ ਨਹੀਂ ਕਿ ਜਿਹੜਾ ਮਾਘੀ ਦਾ ਮੇਲਾ ਸੀ ਜੋ ਹੋਇਆ ਸੀਗਾ 16 ਵਿੱਚ,
ਜੀ ਉਸ ਜੀ ਵੇਲੇ ਠਾਠਾ ਮਾਰਦਾ ਕੱਟ ਸੀਗਾ, ਜੋ ਉਸ ਲੋਕਾਂ ਦਾ ਮੂਡ ਸੀਗਾ ਉਦੋਂ ਜੱਗ ਜਾਹਰ ਸੀਗਾ ਕਿ ਲੋਕਾਂ ਦੇ ਆਉਣ ਵਾਲੇ ਭਵਿੱਖ ਦੀ ਪਾਰਟੀ ਆਮ ਆਦਮੀ ਪਾਰਟੀ ਹੈ ਔਰ ਪੰਜਾਬ 80-90 ਸੀਟਾਂ ਲੈ ਕੇ 70-80 ਸੀਟਾਂ ਲੈ ਕੇ ਇਹ ਪਾਰਟੀ ਸਰਕਾਰ ਬਣਾਊਗੀ। ਪਰ ਉਹ ਸਾਰੇ ਲੋਕਾਂ ਦੀ ਆਸਾਂ ਦੇ ਪਾਣੀ ਕਿਵੇਂ ਫਿਰਿਆ ਗਿਆ? ਇੱਕ ਤਾਂ ਟਿਕਟਾਂ ਦੀ ਵੰਡ ਵੇਲੇ ਉਹਨਾਂ ਹੀ ਲੋਕਾਂ ਨੂੰ ਜਿਨ੍ਹਾਂ ਦੇ ਵਿਵਾਦਤ ਸਿਆਸੀ ਕਿਰਦਾਰ ਸੀਗੇ, ਵਿਵਾਦਤ ਨੀਤੀ ਕਿਰਦਾਰ ਸੀਗੇ, ਵਿਵਾਦਤ ਉਹਨਾਂ ਦੇ ਸਮਾਜਿਕ ਕਿਰਦਾਰ ਸੀਗੇ, ਉਹਨਾਂ ਨੂੰ ਕਾਂਗਰਸ ਚੋਂ ਚਾਹੇ ਉਹ ਅਨੂ ਰੰਧਾਵਾ ਹੋਣ, ਚਾਹੇ ਉਹ ਰਾਜਲਾ ਸਾਹਿਬ ਹੋਣ ਪਟਿਆਲੇ ਚੋਂ, ਚਾਹੇ ਉਹ ਮਿਸ ਕੌੜਾ ਹੋਣ, ਚਾਹੇ ਉਹ ਚੰਨੀ ਹੋਣ ਕਾਂਗਰਸ ਚੋਂ, ਪਰ ਸਾਰੇ ਪਾਸਿਓਂ ਜਿਹੜੇ ਕਰਪਟ ਬੰਦੇ ਸੀਗੇ ਜਾਂ ਜਿਨ੍ਹਾਂ ਬਾਰੇ ਕਰਪਟ ਇਲਜ਼ਾਮ ਲੱਗੇ ਹੋਏ ਸੀਗੇ, ਮੈਂ ਨਹੀਂ ਕਹਿੰਦਾ ਕਿ ਉਹ ਸਾਬਤ ਸੀਗੇ ਜਾਂ ਨਹੀਂ ਸੀਗੇ, ਉਹਨਾਂ ਨੂੰ ਆਮ ਆਦਮੀ ਪਾਰਟੀ ਟਿਕਟਾਂ ਦਿੱਤੀਆਂ ਗਈਆਂ, ਜਦਕਿ ਹਜ਼ਾਰਾਂ ਵਲੰਟੀਅਰ ਜਿਹੜੇ ਕਿ ਲਾਇਕ ਵੀ ਸੀਗੇ, ਕਾਬਲ ਵੀ ਸੀਗੇ, ਜਿਹੜੇ ਜੁੱਤੀਆਂ ਕਸਾਈਆਂ ਸੀਗੀਆਂ, ਮਿਹਨਤ ਕੀਤੀ ਸੀਗੀ, ਉਹਨਾਂ ਨੂੰ ਦਰਕਨਾਰ ਕਰਕੇ ਪੰਜਾਬ ਜੋ ਟਿਕਟਾਂ ਦੀ ਵੰਡ ਹੈ, ਜਿਹਦੇ 'ਤੇ ਪੈਸੇ ਲੈਣ ਦੇ ਇਲਜ਼ਾਮ ਵੀ ਲੱਗਦੇ ਹੈ, ਹੋਰ ਵੀ ਕਈ ਤਰ੍ਹਾਂ ਦੇ ਇਲਜ਼ਾਮ ਲੱਗਦੇ ਹੈਗੇ ਹੈ, ਉਹ ਸਾਰੇ ਕਹਿੰਦੇ ਜੋ ਆਮ ਆਦਮੀ ਪਾਰਟੀ ਦਾ ਨਕਸ਼ਾ ਸੀਗਾ, ਉਹ ਜੋ ਇੱਕ ਜੋ ਜਿਹਨੂੰ ਕਹਿੰਦੇ ਨਾ ਇੱਕ ਚਿਹਰਾ ਤੇ ਚਰਿੱਤਰ ਸੀਗਾ ਉਹ ਬਦਲ ਦਿੱਤਾ ਹੈਗਾ, ਅਤੇ ਉਹਦੇ ਵਿੱਚ ਫਿਰ ਛੋਟੇਵਰ ਸਾਹਿਬ ਨੂੰ ਕੱਢਣਾ, ਡਾਕਟਰ ਦਲਜੀਤ ਸਿੰਘ ਨੂੰ ਕੱਢਣਾ, ਖਾਲਸਾ ਜੀ ਨੂੰ ਕੱਢਣਾ, ਮੈਨੂੰ ਕੱਢਣਾ, ਅਤੇ ਉਸ ਤੋਂ ਬਾਅਦ ਖਹਿਰਾ ਸਾਹਿਬ ਨੂੰ ਬਣਾਇਆ LOP ਦਾ ਲੀਡਰ, ਪਰ ਉਹ ਵੀ ਦੇਖਿਆ ਕਿ ਇੱਕ ਕਿਤੇ ਇਹਦਾ ਕੱਦ ਵੱਡਾ ਨਾ ਹੋ ਜਾਵੇ, ਖਹਿਰਾ ਸਾਹਿਬ ਨੂੰ ਇੱਕ ਦਰਕਰਾਰ ਕਰਕੇ ਫਿਰ ਹੋਰ ਆਪਣੇ ਦੋਸਤ ਨੂੰ ਪੰਜਾਬ 'ਚ ਬਣਾ ਦਿੱਤਾ ਗਿਆ। ਮੈਂ ਕਿਸੇ ਦੇ ਖਿਲਾਫ਼ ਨਹੀਂ ਹੈਗਾ, ਹਰ ਬੰਦੇ ਆਪਣੀ ਆਪਣੀ ਲਿਆਕਤ ਹੈਗੀ ਹੈ, ਪਰ ਜੇ ਤੁਸੀਂ ਸਾਰਾ ਵਰਤਾਰਾ ਦੇਖੋ, ਸਾਰਾ ਐਟੀਚਿਊਡ, ਸਾਰਾ ਮਤਲਬ ਇੱਕ ਨਜ਼ਰੀਆ ਦੇਖੋ, ਤਾਂ ਆਮ ਆਦਮੀ ਪਾਰਟੀ ਦਾ ਪੰਜਾਬ ਵਿੱਚ ਕੋਈ ਵੀ ਇਲੈਕਸ਼ਨ ਜਿੱਤਣ ਦਾ ਜਾਂ ਪੰਜਾਬ ਵਿੱਚ ਕੋਈ ਸੱਤਾ ਹਾਸਲ ਕਰਨ ਦਾ ਉਹ ਨਹੀਂ ਹੈਗਾ ਹੈ, ਬਲਕਿ ਆਪਣੀ ਕਠਪੁਤਲੀਆਂ ਦੇ ਤੌਰ 'ਤੇ ਬੰਦੇ ਪੈਦਾ ਕਰਕੇ ਇੱਥੋਂ ਦੇ ਰਾਜ ਭਾਗ ਸਾਂਭਣ ਦੀ ਜਿਹੜੀ ਇੱਕ ਸਿਰਫ ਨਗੂਣੀ ਜਿਹੀ ਕੋਸ਼ਿਸ਼ ਹੈਗੀ ਹੈ। ਜੀ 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 ਡਾਕਟਰ ਸਾਹਿਬ, ਆਪਾਂ ਨਾ ਇੱਕ ਲਾਸਟ ਬ੍ਰੇਕ ਲਈ ਰੁਕਦੇ ਹਾਂ, ਸਿਰਫ ਇੱਕ ਜਾਂ 2 ਮਿੰਟ ਲਈ, ਅਤੇ ਫਿਰ ਆਪਾਂ ਆਉਂਦੇ ਹਾਂ ਅਗਲਾ ਪਲਾਨ 'ਤੇ ਆਉਂਦੇ ਹਾਂ ਅਤੇ ਤੁਹਾਡੇ ਤੋਂ ਕੁਐਸਚਨ ਫਿਰ ਪੁੱਛਦੇ ਹਾਂ। ਦਰਸ਼ਕੋ ਸਾਡੇ ਨਾਲ ਬਣੇ ਹੋਏ ਨੇ ਡਾਕਟਰ ਧਰਮਵੀਰ ਗਾਂਧੀ, ਆਪਾਂ ਰੁਕਦੇ ਹਾਂ ਇੱਕ ਛੋਟੀ ਜਿਹੀ ਬ੍ਰੇਕ ਲਈ, ਇਸੇ ਤਰ੍ਹਾਂ ਬਣੇ ਰਹੋ ਜਸ ਪੰਜਾਬੀ 'ਤੇ। ਸਵਾਗਤ ਜੀ ਤੁਹਾਡਾ ਪ੍ਰੋਗਰਾਮ ਓਪਨ ਪਲੈਟਫਾਰਮ ਦੇ ਵਿੱਚ। ਦਰਸ਼ਕੋ ਆਪਣੇ ਨਾਲ ਬਣੇ ਹੋਏ ਨੇ ਡਾਕਟਰ ਧਰਮਵੀਰ ਗਾਂਧੀ ਪਟਿਆਲੇ ਤੋਂ। ਡਾਕਟਰ ਸਾਹਿਬ, ਮੈਂ ਕੁਇਕ ਕੁਐਸਚਨ ਤੁਹਾਨੂੰ ਪੁੱਛਦਾ ਅਤੇ ਕਾਲਰ ਜੁੜ ਗਏ ਨੇ ਸਾਡੇ ਮਾਣਯੋਗ ਡਾਕਟਰ ਸਾਹਿਬ ਨੇ ਸ਼ਿਕਾਗੋ ਤੋਂ, ਔਰ ਤੁਹਾਡੇ ਜਾਣਕਾਰ ਵੀ ਨੇ, ਇੰਨਾ ਮੈਨੂੰ ਪਤਾ ਹੈ। ਜੇ ਕਹੋ ਤਾਂ ਪਹਿਲਾਂ ਉਹਨਾਂ ਦੀ ਕਾਲ ਲੈ ਲਈਏ। ਜੀ ਡਾਕਟਰ ਬਾਜਵਾ ਸਾਹਿਬ, ਤੁਸੀਂ ਔਨ ਏਅਰ ਹੋ, ਡਾਕਟਰ ਸਾਹਿਬ ਗਾਂਧੀ, ਡਾਕਟਰ ਧਰਮਵੀਰ ਗਾਂਧੀ ਤੁਹਾਨੂੰ ਸੁਣ ਰਹੇ ਹਾਂ, ਸਤਿ ਸ਼੍ਰੀ ਅਕਾਲ, ਬਹੁਤ ਬਹੁਤ ਸਵਾਗਤ ਤੁਹਾਡਾ ਪ੍ਰੋਗਰਾਮ 'ਚ। ਹਾਂਜੀ ਹਾਂਜੀ, ਸਤਿ ਸ਼੍ਰੀ ਅਕਾਲ ਗੁਰਲਾਲ ਜੀ, ਔਰ ਸਤਿ ਸ਼੍ਰੀ ਅਕਾਲ ਆਪਣੇ ਡਾਕਟਰ ਗਾਂਧੀ ਸਾਹਿਬ। ਮੇਰੇ ਤੇ ਕਿਹੜਾ ਸਵਾਲ ਹੈ, ਅਗਰ ਉਹਨਾਂ ਨੂੰ ਆਪਾਂ ਸੰਖੇਪ ਵਿੱਚ ਰੱਖ ਕੇ ਜਵਾਬ ਦਿਓਗੇ ਤਾਂ ਕੁਛ ਪੈ ਜਾਏਗਾ। ਜੇ ਮੈਂ ਤੁਹਾਨੂੰ ਇਹ ਪੁੱਛਾਂ ਵੀ ਤੁਸੀਂ ਸਿਆਸਤਦਾਨ ਹੋ ਕਿ ਡਾਕਟਰ ਯਾਦਾ ਹੋ, ਇੱਕ ਤਾਂ ਮੇਰਾ ਇਹ ਸਵਾਲ ਹੈ। ਨੰਬਰ 2, ਜਿਹੜੀ ਤੁਸੀਂ ਅੱਜ ਬਹੁਤ ਐਕਸਪਲੇਨੇਸ਼ਨ ਦਿੱਤੀਆਂ, ਇਹ ਠੀਕ ਹੈ, ਅਸੀਂ ਪਹਿਲਾਂ ਵੀ ਸੁਣੀਆਂ, ਪਰ ਇਹਨੇ ਮੇਰੇ ਮਨ 'ਚ ਕੁਛ ਹੋਰ ਸਵਾਲ ਪਹਿਲਾਂ ਦੇ ਵੀ ਹੈਗੇ ਹੈ, ਅਤੇ ਮੈਂ ਉਹ ਦੁਬਾਰਾ ਕਰ ਦੇਣਾ। ਇੱਕ ਤਾਂ ਮੈਂ ਇਹ ਕਹਿਣਾ ਕਿ 2014 'ਚ ਜਦੋਂ 12-13 ਚੰਨਾਂ ਦੀ ਮੂਵਮੈਂਟ ਚੱਲੀ, ਅਤੇ 2013 'ਚ ਤੁਸੀਂ ਸਾਰੇ ਹੀ ਇਕੱਠੇ ਸੀਗੇ, ਆਪਣੇ ਯੋਗੇਸ਼ ਯਾਦਵ ਵੀ, ਦੂਜੇ ਵੀ, ਪਰ ਇਹ ਕੀ ਗੱਲ ਸੀ ਵੀ ਸਿਰਫ ਪੰਜਾਬ 'ਚ ਹੀ ਤੁਹਾਨੂੰ 4 ਸੀਟਾਂ ਮਿਲੀਆਂ, 4 ਕਾਫੀ ਜ਼ਿਆਦਾ ਸੀਟਾਂ ਹੈ 13 'ਚੋਂ ਪਹਿਲੀ ਵਾਰੀ ਕਿਸੇ ਵੀ ਪਾਰਟੀ ਨੂੰ, ਸੋ ਉਦੋਂ ਤੁਸੀਂ ਸਾਰੇ ਇਕੱਠੇ ਸੀ ਪੰਜਾਬ 'ਚ ਮਿਲੇ। ਹੁਣ ਆਪਾਂ ਅੱਗੇ ਜਾਂਦੇ ਹਾਂ, ਤੁਸੀਂ ਉਹਨਾਂ ਨੂੰ 16 ਦੇ ਵਿੱਚ ਉਹ ਪਾਰਟੀ ਕੁਇਟ ਕਰ ਲਈ, ਚਲੋ ਮੇਰੇ ਹਿਸਾਬ 'ਚ ਤੁਸੀਂ ਥੋੜ੍ਹਾ ਅਰਲੀ ਕੀਤਾ, ਕਿਉਂਕਿ ਜਿਹੜੀਆਂ ਚੇਂਜਿਸ ਹੈ ਓਵਰਨਾਈਟ ਇੱਕ ਦਿਨ 'ਚ ਨਹੀਂ ਆਉਂਦੀਆਂ, ਇਹਦੇ ਵਾਸਤੇ ਪਾਰਟੀ ਦੇ ਵਿੱਚ ਰਹਿ ਕੇ ਹੀ ਲੜਨਾ ਪੈਂਦਾ ਹੈ। ਪਰ ਮੇਰਾ ਹੁਣ ਇੱਕ ਹੋਰ ਲਾਸਟ ਸਵਾਲ ਹੈ ਵੀ ਠੀਕ ਹੈ, ਯੋਗੇਸ਼ ਯਾਦਵ ਨੂੰ ਵੀ ਉਹਨਾਂ ਉਹਦੀ ਗੱਲ ਨਹੀਂ ਮੰਨੀ, ਦੂਜਿਆਂ ਦੀ ਨਹੀਂ ਮੰਨੀ, ਹੁਣ ਕੀ ਬੰਦਿਸ਼ ਹੈ ਯੋਗੇਸ਼ ਯਾਦਵ ਨੂੰ, ਪ੍ਰਸ਼ਾਦ ਭੂਸ਼ਣ ਨੂੰ ਤੇ ਤੁਹਾਨੂੰ, ਬਈ ਉਹ ਤੁਸੀਂ ਜਾ ਕੇ ਆਪਣੀ ਪਾਰਟੀ ਕੋਈ ਚੰਗੀ ਬਣਾਓ, ਇਲੈਕਸ਼ਨਾਂ ਫਿਰ ਆ ਜਾਣੀਆਂ, ਪੰਜਾਬ ਦੀਆਂ ਉੱਤੇ ਆਈਆਂ। ਸੋ ਬਾਕੀ ਇਹ ਸੀ, ਅਗਰ ਆਪ 2017 'ਚ ਆ ਵੀ ਜਾਂਦੀ, ਇਹ ਤੁਸੀਂ ਮੈਨੂੰ ਸਹੀ ਦੱਸੋ ਵੀ ਅੱਜ ਦੀ ਪੰਜਾਬ ਦੀ ਕਾਂਗਰਸ ਨਾਲੋਂ ਉਹ ਹੋਰ ਕਿੰਨਾ ਕੁ ਨੁਕਸਾਨ ਕਰ ਦਿੰਦੀ? ਥੈਂਕ ਯੂ ਜੀ, ਧੰਨਵਾਦ ਡਾਕਟਰ ਸਾਹਿਬ ਤੁਹਾਡਾ। ਡਾਕਟਰ ਸਾਹਿਬ, ਪਹਿਲੀ ਗੱਲ ਤਾਂ ਹੈ ਕਿ ਡਾਕਟਰ ਹੈ ਜਾਂ ਮੈਂ ਸਿਆਸਤਦਾਨ ਹੈ, ਦੇਖੋ ਕੋਈ ਵੀ ਬੰਦਾ ਸਿਆਸਤ ਤੋਂ ਮੁਕੰਮਲ ਰੂਪ ਵਿੱਚ ਮੁਕਤ ਨਹੀਂ ਹੁੰਦਾ ਹੈਗਾ। ਹਰ ਬੰਦਾ ਕਿਸੇ ਮੌਕੇ, ਚਾਹੇ ਉਹ ਇਹ ਵੀ ਕਵੇ ਕਿ ਮੇਰਾ ਸਿਆਸਤ ਨਾਲ ਕੋਈ ਲਾਗਾ ਦੇਗਾ, ਨਹੀਂ ਹੈ, ਉਹ ਅਚੇਤ ਸਚੇਤ ਰੂਪ ਵਿੱਚ ਇੱਕ ਜਾਂ ਦੂਜੀ ਸਿਆਸਤ ਦਾ ਪੱਖ ਪੂਰ ਰਿਹਾ ਹੁੰਦਾ ਹੈਗਾ। ਜਿੱਦ ਤੱਕ ਮੇਰਾ ਤਲਕ ਹੈਗਾ, ਮੈਂ ਵਿਦਿਆਰਥੀ ਜੀਵਨ ਤੋਂ ਲੈ ਕੇ ਲਗਾਤਾਰ
अपनी पढ़ाई के नाल नाल मैं समाजिक मुद्दों के समाज सरोकारों से सरगर्म रहा है। 1975 की एमरजेंसी मैं जो अंदोलन किया मेडिकल कॉलेज तो बैठ के उस मैं मैंने 4 महीने जेल भी कट्टनी पई है। उस तो बाद लगातार मैं 3 साल मजदूर च लुधियाने जो प्रवासी मजदूर से उन्होंने काम करता रहा। फिर मैं जमहूरी अधिकार सभा जो लोगों के डेमोक्रेट राइट्स ऑर्गनाइजेशन है उद्देश्य काम किया है। फिर जिते कितने भी लोगों के किसान के मजदूर के औरतों के दलितों के या होर पछड़े तो गरीब वर्ग के अंदोलन से उन्होंने मैं शमूलियत जारी रखी है। एक गल ठीक है कि पार्लीमानी सियासत में मैं सिर्फ 14 में आया है। उस तो पहला मैं पार्लीमानी सियासत का हिस्सा नहीं सगा है। मैं सिर्फ लोगों के संघर्षों का हिस्सा सगा जो मैं बखूबी अपनी किते दे नाल जोड़ के जो भी मैं टाइम मिलता सी चाहे वह संडे से चाहे छुट्टियां सगिया चाहे समय तो अपने डाक्टरी समय तो बादला समा सगा उस मैं लगातार सरगर्म रहा है। जो 14 जो बड़ा मौका आया मैं लग्या कि देश बदल रहा समाज बदल रहा सियासत बदल रही है तो मैं एक होर उस तो बदमा जो योगदान से पाने का फैसला किया। तो पर सियासत मेरा किता नहीं है मेरा पेशा नहीं है। सियासत मेरा मतलब एक एक, एक मेरा वास्ते एक कार्य खेत्र है जिहड़ा मैं अपने जिंदगी दे अपने डाक्टरी किते दे नाल नाल वह लगातार उस सरगर्मी दिखाई हैगी सरगर्म रहा तो हूँ भी सरगर्म है। मतलब मेरा मतलब मेरा कोई मेरा किता नहीं है। और तुम देखिया होना कि यूरोप में अमेरिका में जी वैसटर्न डेमोक्रेसीज है लोग एम पी बनते हैं दोबारा नहीं बनते अपने कोई सी ए का काम कर लग पाता कोई यूनिवर्सिटी जाके वापस पढ़ाने लग पाता। ओबामा साहब अजकल पता ही मतलब हर हिंदुस्तान एक अजिहा मुल्क है जिसे सियासत खानदानी सियासत हैगी है। एक बार एम पी एम एल ए बन गए फिर थोड़े मुंडे ने बनना थोड़े पोते ने बनना थोड़े भतीजे ने बनना थोड़ी घरवाली ने बनना। मैं उन्होंने सियासतदानों में नहीं है। सियासत मेरे वास्ते एक पैशन हैगा है डाक्टरी मेरे वास्ते एक धर्म हैगा है जिहड़ा मैं दोहां दा जिहड़ा तमेल है तालमेल बिठा के लगातार पिछले 50 सालों तो अपना फर्ज अदा करता आ रहा। दूसरी गल है कि काली की नहीं की गल सिर्फ इन्नी नहीं हैगी गल है कि सियासत किसी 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 विचारधारा से करते हैं। मेरी जो विचारधारा सी वो जो मैं तुम्हें जिम्मे जिक्र किया जो बुनियादी 4-5 सिद्धांत थे उन्होंने करके मैं आम आदमी पार्टी गया सेगा। नहीं मेरा सरगर्म पार्लीमेंटी सियासत जाने का कोई इरादा नहीं सेगा और ना ही प्रशांत भूषण का जोगिंद्र यादव का या होर बहुत लोगों का सेगा है। जो बहुत सारे लोग सत्ता तो देश बदल की इच्छा तो सियासत बदल की इच्छा तो इस पार्टी आए थे पर जो मैं देखा कि इस पार्टी का जो रंग ढंग हैगा वो उही हैगा है जिहड़ा कि बाद दी घटनावां ने जग जाहर कर दिता सबनों बच्चे बच्चे तक उहदी अज पंजाब विच बाकी एवें नहीं पंजाब च सप्पे सीटां लिंकलन दी पार्टी हैगी है जिहड़ियां दे देसी हिमाचल इलाके सीगे उहनां नूं इहनां ने एमएलए बनाते उहनां नूं नौ दलित बनाते जिहड़े गरीबड़े जे जिमीदार किसान बनाते एम पी एमएलए सवाए 2-3 चलदे पुरजे बंदिआं तों जिहड़े कि लियाकत लियाकत मतलब पुराने सियासी खिडारी सीगे चाहे उह सनाम तो होण अरोड़ा साहब अरोड़ा तो चाहे वह संधु होरड़ तो चाहे तो बाकी सारे एम एल ए लोगों ने आम बंदे बनाए ने तो जो उ करैक्टर जरा चित्र कैम रखते तो पंजाब इलाज और उ जो असूल कैम रखते तो पंजाब इलाजी तौर पर 2017 आम आदमी पार्टी बननी सी। एक गल लग है तुसी भी क्या मैं महसूस करदा कि जिन्ना पंजाब करजाई है 3.25 लाख करोड़ का उस वे 2.25 लाख करोड़ का करजाई सेगा जिन्ना पंजाब बेरोजगार है जिन्ना पंजाब का किसानी संकट है जिन्ना पंजाब के नशे संकट है जिन्ना पंजाब का इंडस्ट्रीय संकट है जिन्ना पंजाब का वातावरण का संकट है आम आदमी पार्टी भी आ जाती तो कोई बहुता ना तो नुकसान कर सकती थी ना ही कोई फायदा कर सकती थी। अज की हालत यही हैगी है कि पंजाब सर्वे संकट का शिकार है। अज पंजाब नूं पंजाब पक्की धिर की लोड़ है पंजाब पक्की पार्टी की लोड़ हैगी है जिहड़ी मतलब पंजाब दे के मुद्दे के दुआले सियासत करे ना कि शख्सीयतां दे दुआले सियासत करे। शख्सीयत चाहे भगवंत मान होवे शख्सीयत चाहे खहरा होवे चाहे सिद्धू होवे चाहे कैप्टन होवे चाहे बादल होवे सानूं शख्सीयतां दुआले सियासत नहीं करनी चाहीदी सानूं मुद्दे के दुआले असूलां दे दुआले प्रिंसीपल दे दुआले सियासत करनी चाहीदी है उस सियासत नाल पंजाब दा कल्याण होना जी। जी जी डॉक्टर साहब मेरे एक दो क्वेश्चन हले हैगे पर अपने को मिनट सिर्फ गिण के 6 ही रह गए। एक कालर जुड़ गया आपां उहनां दा क्वेश्चन लै के तक आप अगे वधदे हां जी। सरदार अमरीक सिंह जी बहुत बहुत स्वागत तुहाडा डॉक्टर साहब सुन रहे हैं। हाँ जी जी सरदार अमरीक सिंह जी डॉक्टर साहब अपने नाल जुड़े हुए हैं तुहाडा कोई क्वेश्चन उन्हां तों। हाँ सत श्री अकाल गुरलाल जी बहुत बहुत धन्यवाद तुसीं डॉक्टर साहब नूं लै के आए हां मैं पहली बारी सुनिया है ते असीं अरदास करदे हां गुरु महाराज पास कि इहो जिहे डॉक्टर ते इहो जिहे पॉलिटिशियन इहो जिहे चंगे ख्यालां वाले
ਜੇ ਸਾਨੂੰ ਪੰਜਾਬ ਨੂੰ ਮਿਲ ਜਾਣ ਤੇ ਸਾਡੀ ਬਹੁਤ ਕਿਸਮਤ ਚੰਗੀ ਹੋਵੇਗੀ ਤੇ ਚੜ੍ਹਦੀ ਕਲਾ ਹੋਵੇਗੀ। ਬਹੁਤ ਬਹੁਤ ਮਿਹਰਬਾਨੀ, ਆਪਦਾ ਬਹੁਤ ਬਹੁਤ ਧੰਨਵਾਦ ਤੇ ਜੀ ਆਇਆਂ ਨੂੰ ਤੇ ਡਾਕਟਰ ਸਾਹਿਬ ਨੂੰ। ਜੀ ਜੀ ਧੰਨਵਾਦ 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 ਡਾਕਟਰ ਸਾਹਿਬ। ਆਪਣੇ ਕੋਲ ਨਾ ਮਿੰਟ ਪੰਜ ਰਹਿ ਗਿਆ, ਮੈਂ ਤੁਹਾਨੂੰ ਦੋ ਕੁਐਸਚਨ ਹੈ ਇਕੱਠੇ ਪੁੱਛ ਲੈਣਾ, ਤੁਸੀਂ ਪੰਜ ਮਿੰਟਾਂ 'ਚ ਰੈਪ ਅਪ ਕਰ ਦਿਓ। ਠੀਕ। ਇੱਕ ਤਾਂ ਇਹ ਆ ਕਿ 2022 ਨੂੰ ਮੱਦੇ ਨਜ਼ਰ ਰੱਖਦੇ ਹੋਏ, ਠੀਕ ਹੈ, ਚਲੋ ਮੈਂ ਇਹ ਕੁਐਸਚਨ ਲਾਸਟ ਪੁੱਛਦਾ, ਪਹਿਲਾਂ ਹੋਰ ਪੁੱਛਦਾ ਕੀ ਕਾਰਨ ਹੈ ਕਿ ਅੱਜ ਕੋਈ ਪੰਜਾਬ ਦੀ ਗੱਲ ਕਰ ਰਿਹਾ ਮੈਂ, ਹੋਰ ਨਹੀਂ, ਕੋਈ ਵੀ ਅਕਾਲੀ ਆਪਦੇ ਉਮੀਦਵਾਰ ਐਲਾਨ ਕਰਨ ਨੂੰ ਲੱਗੇ ਹੋਏ ਆ। ਕਾਂਗਰਸ 'ਚ ਆਪਸ ਵਿੱਚ ਥੋੜ੍ਹਾ ਜਿਹਾ ਕਲੇਸ਼ ਚੱਲ ਰਿਹਾ ਆ, ਹੋਰ ਪਾਰਟੀਆਂ ਵੀ ਆਪਦਾ ਕੀ ਕਾਰਨ ਹੈ ਕਿ ਅੱਜ ਕਿਸਾਨ ਅੰਦੋਲਨ ਦਾ ਨਾਮ ਹੀ ਕੋਈ ਨਹੀਂ ਲੈ ਰਿਹਾ, ਨੰਬਰ 1। ਨੰਬਰ 2 ਕੁਐਸਚਨ ਇਹ ਹੈ ਕਿ ਇੱਕ ਵਿਚਾਰ ਜਿਹੜਾ ਧੜਾ ਆਪਾਂ ਛੱਡ ਦਿੰਦੇ ਹਾਂ, ਕਾਂਗਰਸ 'ਚ ਕੀ ਚੱਲ ਰਿਹਾ, ਆਪਾਂ ਛੱਡ ਦਿੰਦੇ ਹਾਂ ਕਿ ਸ਼੍ਰੋਮਣੀ ਅਕਾਲੀ ਦਲ ਬਾਦਲ ਜਿਹੜਾ ਆਪਦੇ ਉਮੀਦਵਾਰ ਐਲਾਨੀ ਜਾਂਦਾ ਉਹਨੂੰ ਵੀ ਛੱਡ ਦਿੰਦੇ, ਜਿਹੜਾ ਇੱਕ ਚੱਲਦਾ ਸਰਦਾਰ ਸੁਖਦੇਵ ਸਿੰਘ ਢੀਂਡਸਾ ਬ੍ਰਹਮਪੁਰਾ, ਔਰ ਉਹਦੇ ਵਿੱਚ ਮੀਟਿੰਗ ਵੀ ਸਰਦਾਰ ਪ੍ਰਤਾਪ ਸਿੰਘ ਬਾਜਵਾ ਦੀ ਵੀ ਹੁੰਦੀ ਹੈ, ਹੋਰ ਵੀ ਕਈ ਬੰਦੇ ਮਿਲਦੇ ਹੈ। ਮੈਂ ਠੇਠ ਪੰਜਾਬੀ ਤੁਹਾਨੂੰ ਪੁੱਛਦਾ ਹਾਂ, ਜਿਹੜਾ ਸਾਧੀ ਧੁਨੀ 'ਤੇ ਇਕੱਠ ਹੋ ਰਿਹਾ, ਇਹ ਕੀ ਇਸ਼ਾਰੇ ਕਰਦਾ? ਦੇਖੋ, ਪੰਜਾਬ ਇਸ ਵੇਲੇ ਬਹੁਤ ਹੀ ਭੰਬਲ ਭੁੱਸੇ ਦਾ ਸ਼ਿਕਾਰ ਹੈਗਾ। ਪਾਰਟੀਆਂ, ਚਾਹੇ ਅਕਾਲੀ ਦਲ ਹੈ, ਚਾਹੇ ਕਾਂਗਰਸ ਹੈ, ਚਾਹੇ ਉਹ ਆਮ ਆਦਮੀ ਪਾਰਟੀ ਹੈ, ਉਹਨਾਂ ਦਾ ਜੋ ਇੱਕ ਸਿਆਸੀ ਗਰਾਊਂਡ ਹੈਗੀ ਹੈ ਉਹ ਨਹੀਂ ਬਣਦੀ ਪਈ ਹੈਗੀ ਹੈ, ਔਰ ਕਾਂਗਰਸ ਬੜੀ ਤੇਜ਼ੀ ਨਾਲ ਆਪਣੀ ਗਰਾਊਂਡ ਗੁਆਉਂਦੀ ਜਾ ਰਹੀ ਹੈਗੀ ਹੈ। ਜਿੰਨੀ ਕੁ ਵੀ ਸੀਗੀ ਸਰਕਾਰ ਹੋਣ ਦੇ ਨਾਤੇ ਦੇਖਣ ਲੱਗ ਸਕਦਾ ਕਿ ਅਜੇ ਕਾਂਗਰਸ ਦਿਖਦੀ ਹੈਗੀ ਹੈ, ਪਰ ਇਹ ਸਿਰਫ ਸਰਕਾਰ ਦਾ ਹੀ ਜਲਵਾ ਹੈ, ਸਰਕਾਰ ਦੇ ਸੱਤਾ 'ਚ ਹੋਣ ਦਾ ਜਲਵਾ ਹੈ, ਕਾਂਗਰਸ ਸੱਤਾ ਨੂੰ ਸਰਗਰਮੀ ਦਿਖਦੀ ਹੈਗੀ ਹੈ। ਅਦਰਵਾਈਜ਼ ਪੰਜਾਬ ਦਾ ਅੱਜ ਬਹੁਤ ਹੀ ਇੱਕ ਖਾਸ ਤਰ੍ਹਾਂ ਦੇ ਮਾਹੌਲ 'ਚੋਂ ਗੁਜ਼ਰ ਰਿਹਾ ਹੈਗਾ, ਇੰਨੀ ਸਿਆਸੀ ਅਨਿਸ਼ਚਿਤਤਾ ਹੈਗੀ ਹੈ, ਇੰਨੀ ਪੋਲੀਟੀਕਲ ਅਨਸਰਟਨਟੀ ਹੈਗੀ ਹੈ, ਜਿਹਦੇ 'ਚੋਂ ਅੱਜ ਕੁਛ ਵੀ ਅੰਦਾਜ਼ਾ ਲਾਉਣਾ ਇਹ ਮਤਲਬ ਬਹੁਤ ਹੀ ਸਮੇਂ ਤੋਂ ਪਹਿਲਾਂ ਦੀ ਗੱਲ ਹੋਵੇਗੀ। ਦੁੱਖ ਇਸ ਗੱਲ ਦਾ ਹੈਗਾ ਕਿ ਅਜੇ ਵੀ ਮੈਂ ਪਹਿਲਾਂ ਜ਼ਿਕਰ ਕੀਤਾ ਹੈਗਾ ਕਿ ਪੰਜਾਬ ਜੇ ਸੰਕਟ 'ਚ ਫਸਿਆ ਪਿਆ ਹੈਗਾ, ਜਿੰਨਾ ਕਰਜ਼ਾਈ ਹੈਗਾ, ਇਹ ਕਰਜ਼ਾਈ ਪੰਜਾਬ ਚਾਹੇ ਕੋਈ ਪਾਰਟੀ ਆ ਜਾਵੇ, ਕਾਂਗਰਸ ਆ ਜਾਵੇ, ਅਕਾਲੀ ਆ ਜਾਣ, ਆਪ ਆ ਜਾਣ, ਜਾਂ ਕੋਈ ਚੌਥਾ ਫਰੰਟ ਵੀ ਆ ਜਾਵੇ, ਇਹ ਪੰਜਾਬ ਨਾ ਰੁਜ਼ਗਾਰ ਦੇ ਸਕਦਾ, ਨਾ ਕਿਸਾਨੀ ਸੰਕਟ ਹੱਲ ਕਰ ਸਕਦਾ, ਨਾ ਇਹ ਮਤਲਬ ਜਿਹੜਾ ਵਾਤਾਵਰਨ ਠੀਕ ਕਰ ਸਕਦਾ, ਨਾ ਇਹ ਜ਼ਮੀਨ ਪਾਣੀ ਹਵਾ ਨੂੰ ਠੀਕ ਕਰ ਸਕਦਾ ਹੈਗਾ, ਨਾ ਸੱਭਿਆਚਾਰਕ ਨਿਘਾਰ ਨੂੰ ਰੋਕ ਸਕਦਾ ਹੈਗਾ, ਨਾ ਪ੍ਰਵਾਸ ਨੂੰ ਜਿਹੜਾ ਕਿ ਤਰ੍ਹਾਂ ਬਾਹਰਲੇ ਮੁਲਕਾਂ ਨੂੰ, ਨਿਊਜ਼ੀਲੈਂਡ, ਕੈਨੇਡਾ, ਆਸਟ੍ਰੇਲੀਆ, ਅਮੈਰੀਕਾ ਨੂੰ ਹੋ ਰਿਹਾ ਹੈਗਾ, ਨਾ ਉਹਨੂੰ ਰੋਕ ਸਕਦਾ ਹੈਗਾ। ਅੱਜ ਪੰਜਾਬ ਬਿਲਕੁਲ ਬੇਆਸਾ ਪੰਜਾਬ ਹੈ, ਇੱਕ ਨਿਰਾਸ਼ ਪੰਜਾਬ ਹੈਗਾ, ਖੁਦਕੁਸ਼ੀਆਂ ਕਰਦਾ ਪੰਜਾਬ ਹੈ, ਨਸ਼ੇ ਕਰਦਾ ਪੰਜਾਬ ਹੈਗਾ, ਇਹ ਪੰਜਾਬ ਦੀ ਹਾਲਤ ਜੋ ਇਹਨਾਂ ਦੋਨਾਂ ਪਾਰਟੀਆਂ ਨੇ, ਮੁੱਖ ਵਿਰੋਧੀ ਪਾਰਟੀਆਂ ਜਿਹੜੀ ਆਪਸ ਵਿੱਚ ਕਹਿੰਦੀਆਂ ਹੈਗੀਆਂ, ਕਾਂਗਰਸ ਅਕਾਲੀ ਦਲ, ਜਿਸ ਤਰ੍ਹਾਂ ਇਹਨਾਂ ਨੇ 70 ਸਾਲ ਪੰਜਾਬ ਨੂੰ ਲੁੱਟਿਆ ਕੁੱਟਿਆ, ਜਾਂ ਮਤਲਬ ਖਾਸ ਤੌਰ 'ਤੇ ਪਿਛਲੇ 30-35 ਸਾਲ ਜਿਸ ਨਡਰਤਾ ਨਾਲ, ਜਿਸ ਨਿਰਦੇਹੀਪਣੇ ਨਾਲ ਇਹਨਾਂ ਨੇ ਪੰਜਾਬ ਨੂੰ ਲੁੱਟਿਆ ਕੁੱਟਿਆ, ਚੱਟਿਆ ਚੂੰਡਿਆ, ਔਰ ਪੰਜਾਬ ਦੇ ਹਰ ਆਰਥਿਕ ਗਤੀਵਿਧੀ ਖੇਤਰ, ਚਾਹੇ ਸ਼ਰਾਬ ਹੋਵੇ, ਚਾਹੇ ਉਹ ਟਰਾਂਸਪੋਰਟ ਹੋਵੇ, ਚਾਹੇ ਉਹ ਖਨਨ ਹੋਵੇ, ਚਾਹੇ ਉਹ ਕੇਬਲ ਹੋਵੇ, ਚਾਹੇ ਉਹ ਡਰੱਗਸ ਹੋਵੇ, ਹਰ ਤਰ੍ਹਾਂ ਦਾ ਜਿਹੜਾ ਬਿਜ਼ਨਸ ਸੀਗਾ ਉਹ ਮਾਫੀਆ ਰਾਹੀਂ ਚਲਾਇਆ ਹੈਗਾ। ਉਹ ਮਾਫੀ ਦੇ ਸਰਗਣੇ ਕਦੇ ਅਕਾਲੀ ਸੀਗੇ, ਅੱਜ ਉਹ ਕਾਂਗਰਸੀ ਹੈਗੇ ਆ। ਅਕਾਲੀ ਜਿੱਥੇ ਕਰਪਸ਼ਨ ਛੱਡ ਕੇ ਗਏ ਸੀਗੇ, ਕਾਂਗਰਸ ਨੇ ਉੱਥੋਂ ਸ਼ੁਰੂ ਕਰ ਲਿਆ ਹੈਗਾ ਆ, ਔਰ ਜੋ 5 ਸਾਲਾਂ 'ਚ ਪੰਜਾਬ ਦਾ ਹਾਲ ਕੀਤਾ ਕਿਸ ਤੋਂ ਲੁਕਿਆ ਨਹੀਂ ਹੈਗਾ, ਜੋ ਅਕਾਲੀਆਂ ਨੇ 10-15 ਸਾਲ ਪਹਿਲਾਂ ਰਾਜ ਕੀਤਾ ਉਹਦੇ ਹਾਲ ਕੀਤਾ ਕਿਸੇ ਕੋਲ ਲੁਕਿਆ ਨਹੀਂ ਹੈਗਾ। ਅਜਿਹੀਆਂ ਹਾਲਤਾਂ 'ਚ ਅੱਜ ਪੰਜਾਬ ਨੂੰ ਇੱਕ ਪੰਜਾਬ ਪੱਖੀ ਧਿਰ ਦੀ ਲੋੜ ਹੈਗੀ ਹੈ, ਪਰ ਦੁੱਖ ਦੀ ਗੱਲ ਹੈਗੀ ਹੈ ਕਿ ਪੰਜਾਬ ਪੱਖੀ ਧਿਰ ਵੀ 5ਵੇਂ ਰੂਪ ਸਾਹਮਣੇ ਪ੍ਰਗਟ ਨਹੀਂ ਹੋ ਰਹੀ ਹੈਗੀ ਹੈ। ਉਹ ਅੱਜ ਵੀ ਮਤਲਬ ਜਿਹੜੇ ਮਤਲਬ ਜਜ਼ਬਾਤੀ ਮੁੱਦੇ ਹੈਗੇ ਹੈ, ਚਾਹੇ ਬਰਗਾੜੀ ਦਾ ਮੁੱਦਾ ਹੈਗਾ, ਬਹੁਤ ਬੜਾ ਮਹੱਤਵਪੂਰਨ ਮੁੱਦਾ ਹੈਗਾ, ਬੜਾ ਜ਼ਰੂਰੀ ਮੁੱਦਾ ਹੈਗਾ, ਉਹ ਸਜ਼ਾਵਾਂ ਮਿਲਣੀਆਂ ਚਾਹੀਦੀਆਂ ਜਿਹਨਾਂ ਨੇ ਸ਼ਰਾਰਤ ਕੀਤੀ ਹੈ, ਗੁਰੂ ਗ੍ਰੰਥ ਸਾਹਿਬ ਦੀ ਬੇਅਦਬੀ ਕੀਤੀ ਹੈ। ਪਰ ਅੱਜ ਕੇਵਲ ਉਸੇ ਮੁੱਦੇ ਨੂੰ ਲੈ ਕੇ ਜੇ ਕੋਈ ਸਿਆਸਤ ਕਰਦਾ ਹੈਗਾ ਤਾਂ ਪੰਜਾਬ ਦੇ ਸਾਰੇ ਬਾਕੀ ਮੁੱਦੇ, ਚਾਹੇ ਉਹ ਬੇਰੁਜ਼ਗਾਰੀ ਦਾ, ਚਾਹੇ ਖੁਦਕੁਸ਼ੀਆਂ ਦਾ, ਚਾਹੇ ਕਿਸਾਨੀ ਸੰਕਟ ਦਾ ਹੈਗਾ, ਚਾਹੇ ਨਸ਼ਿਆਂ ਦਾ ਹੈਗਾ, ਉਹਨੂੰ ਦਰਕਨਾਰ ਕਰਕੇ ਜਾਂ ਉਹਨੂੰ ਪਾਸੇ ਸੁੱਟ ਕੇ ਅੱਜ ਇਕੱਲਾ ਇਸ ਮੁੱਦੇ ਸਿਆਸਤ ਕਰਨੀ, ਇਹ ਮੈਂ ਸਮਝਦਾ ਕਿ ਸਿਆਸੀ ਮੌਕਾ ਪ੍ਰਸਤੀ ਹੈਗੀ ਹੈ। ਅੱਜ ਆਪਾਂ ਨੂੰ ਸਮੁੱਚੇ ਪੰਜਾਬ ਵਾਸਤੇ ਚਿਹਰਿਆਂ ਨਾਲੋਂ ਮੁੱਦਿਆਂ ਦੀ ਸਿਆਸਤ ਨੂੰ ਅੱਗੇ ਲੈ ਕੇ ਆਉਣਾ ਚਾਹੀਦਾ, ਔਰ ਮੁੱਦਿਆਂ ਦੇ ਉੱਤੇ ਜੋ ਪੰਜਾਬ ਦੇ ਪਾਣੀ ਦੀ ਲੁੱਟ ਹੈਗੀ, ਪੰਜਾਬ ਦੇ ਪਣ ਬਿਜਲੀ ਪ੍ਰੋਜੈਕਟਾਂ ਦੀ ਲੁੱਟ ਹੈ, ਜਿਸ ਕਰਕੇ ਸਾਨੂੰ 80 ਪੈਸੇ ਯੂਨਿਟ ਭਾਖੜੇ ਬਣਨ ਵਾਲੀ ਬਿਜਲੀ ਸਾਨੂੰ ਅੱਜ ਪ੍ਰਾਈਵੇਟ ਸੈਕਟਰ ਕੋਲੋਂ ਉਹਦਾ ਜਿਹੜਾ ਸਰਕਾਰੀ ਬਿਜਲੀ ਦਾ ਜਾਰੀ ਦਿੱਲੀ ਅਤੇ ਰਾਜਸਥਾਨ ਨੂੰ, ਅਤੇ ਸਾਨੂੰ 8 ਰੁਪਏ ਯੂਨਿਟ ਬਿਜਲੀ ਸਿਰਾਂ 'ਚ ਕੋਲੇ ਦੀ ਸਵਾਹ ਪਾ ਕੇ 3,000-3,000 ਕਿਲੋਮੀਟਰ ਦਾ ਕੋਲਾ ਲਿਆ ਕੇ ਉਹ ਸਾਨੂੰ ਚਾਹੇ ਬਣ ਵਾਲੀ ਹੋਵੇ, ਚਾਹੇ ਰਾਜਪੁਰਾ ਥਰਮਲ ਹੋਵੇ, ਚਾਹੇ ਗੋਇੰਦਵਾਲ ਥਰਮਲ ਹੋਵੇ, ਉਹਨਾਂ ਤੋਂ ਲੈਣੀ ਪੈ ਰਹੀ ਹੈਗੀ ਹੈ। ਇਸ ਤਰ੍ਹਾਂ ਪਾਣੀ ਦਾ ਮਾਮਲਾ ਪੰਜਾਬ ਬੰਜਰ ਬਣ ਦੇ ਕਿਨਾਰੇ ਹੈ, ਪੰਜਾਬ ਦੇ 18 ਬਲਾਕ 4 ਜ਼ੋਨ 5 ਚੁੱਕੇ ਆ, ਪਾਣੀ ਦਾ ਜਿਹੜਾ ਪੱਧਰ ਹੈ
400 फुट तक पहुंच चुका है, पानी जहरीला हो चुका, हवा जहरीली है, मिट्टी जहरीली हैगी है, सारे पंजाब नूं एक मुकम्मल कायाकल्प की लोड़ हैगी है, एक जैविक खेती फसलों की जी विविधता शुरू करने की लोड़ हैगी है, जागरूक करने की लोड़ है, सहकारी सहकारी खेती करने की लोड़ हैगी है, सहकारी कत्ते करने की लोड़ है, सरकारी हत्थां लैण की लोड़ हैगी, हस्पताल के विद्या सरकारी हत्थां लैण की लोड़ है, पैसा डंप करने की लोड़ हैगी, विद्या पंजाब म्यारी विद्या म्यारी खेत लोगों को मिल सके, रोजगार के मौके पैदा हो। एक पाकिस्तान नाल जो संबंध हैगे है वह दोस्ताना होने चाहिए है, शांति चाहिए है, अमन चाहिए, व्यापार चाहिए, सानू पाकिस्तान के नाल संबंधा वास्ते जो पाकिस्तान चाइना इकोनॉमिक कोरीडोर है CPEC उस तक पहुँच चाहिए पंजाबियों, ताकि उतों असी ग्वादर सी पोर्ट तक मध एशिया ते सेंट्रल एशिया अपना माल बेच सकी, पंजाब के नौजवान, पंजाब का किसान, पंजाब के व्यापारी सारे खुशहाल होंगे, सारे काम लगनगे, तो इन्हों मुद्दे सियासत जो करने तैयार है तो गांधी नाल होकर तुरन तैयार है, मोहरे लगन भी तैयार है, पर जो सियासत करनी हैगी है सिर्फ चेहरे के दुआले सियासत करनी हैगी है, जेकर गैर मुद्दे से सियासत करनी, जज्बाती मुद्दे सियासत करनी है, उस तरह पंजाब का भला नहीं होने लगा जी। जी जी डॉक्टर साहब, अखीर तुसी बहुत सोहना इलैबोरेट किया लास्ट के, मैं अखीरला एक क्वेश्चन पूछता हूँ, तुसी ऑलरेडी कवर कर रहा, वैसे मैंने पूछने की लोड़ नहीं है कि जेडे पानिया के पद्धर थले जा रहे हैं, ग्लोबल वार्मिंग की प्रॉब्लम है कि तुसी पेड़ लगा रहे हो, तो समाज में ऑलरेडी बहुत देन है, और असी तुसी अज टाइम कढ़िया डॉक्टर साहब, बहुत क्वेश्चन होर सी, किस दिन फिर तुहाडे तो टाइम लवेंगे, तो समा बहुत कीमती है, तुसी पेशेंट्स नूं भी देखना है, अज तुसी टाइम कढ़िया, तुहाडा बहुत बहुत धन्यवाद, अरदास करदे तुसी ते तुहाडा परिवार चढ़दी कला चढ़ाउण जी, बहुत बहुत धन्यवाद डॉक्टर साहब, तुहाडा मेरे वल्लों तुहानूं बहुत शुभकामनावां, थैंक यू, थैंक यू। दर्शक सन डॉक्टर तरवीर गांधी, बहुत सोहना इन्होंने हर चीज़ के विच आपकी क्लैरिफिकेशन दी है, पर क्वेश्चन किसान मोर्चे दे सीगे, क्वेश्चन मेरे को 2022 ते होर भी सीगे, इहो जी शख्सियत तो हुंदे भी ने, पर अज वक्त इजाजत नहीं दे रहा, कल नूं किसी नवी शख्सियत दे नाल तुहानूं मुलाकात फिर करावांगे, ते आपका पूरा ख्याल रखना, क्योंकि वेसले होने की लोड़ हले नहीं है, चाहे वैक्सीन लग भी गई तो भी आपका पूरा ख्याल रखियो, अज का प्रोग्राम इतों तक सी, मैनू गुरलाल नूं दिओ इजाजत, मेरे वालों तुहानूं सारयां नूं प्यार भरी सत श्री अकाल, नमस्कार, आदाब ते शब्बा खैर।